मैं राम चहल प्रोग्राम लैके आया पक्ष के मसले हर वीरवार की तरह सत्त तो अठ अज फिर थोड़ी सेवा हाजिर हाँ। पहला वाग साढ़े उ मेहमान ने कुलवंत जी जय गुरुदेव जय भीम जी। हाँ जी जय गुरुदेव जय भीम जी। सारे देख रहे स्रोत्या एकांशी टीम की मैनेजमेंट टीम को भी मेरे वालों सत श्री अकाल। भगवंत जी जय गुरुदेव जय भीम जी। मेरे वालों आप सारे स्रोत्या मेरे वीर जय गुरुदेव जय भीम जय इंसान जी। बहुत मेहरबानी प्यार दर्शको, प्रोग्राम की शुरुआत करने तो पहला असं दस दीए कि ये जो साढ़े साथी मैं कुलवंत भगवंत जी ने एक प्रोग्राम इन्होंने उलीकिया होया जिहड़ा कि शहीद भगत सिंह जी के जन्मदिन नू मनाउणा है संडे वाले दिन जिहड़ा हुण सैटरडे वाले दिन जिहड़ा हुण सैटरडे आ रहा 13 तरीक नू और उहदी जगह उहदे बारे ये खुल के गल करनगे तुहाडे नाल। और फ्री एंट्री आ, कोई कॉस्ट नहीं, जिहड़ा मर्जी जा सकदा। और दान जो तुहाडा होएगा वह किसान मोर्चे लई दित्ता जाएगा, जो भी उस दिन इकट्ठा होएगा कुछ भी 10-20-5 पाउंड जो भी देगा वह किसान मोर्चे लई किसान मजदूर एकता मोर्चा जिहड़ा आ उहदे लई ये उपराला कर रहे हैं जी। कुलवंत जी की ने समाचार तुहाडे कोल? हाँ जी चहल जी, तुसीं गल कीती है बहुत सोहणी शहीद भगत सिंह जी दा, आपां जिहड़ा 114वां जन्मदिन आ इह मना रहे हाँ इस आने वाले सैटरडे जानी कि 13 नवंबर। सो सारे ही दर्शकों को अपील है बढ़ चढ़ के हिस्सा लाओ, असी उन्हां सूरबीर योध्यां नूं याद करिए जिन्हां ने देश लई कुरबानियां दित्तियां ते सानूं देश साडे देश नूं ते सानूं जिहड़ा आजाद गोरियां तों करवाया ते ओह उन्हां नूं जिहड़ी आ शख्सीयतां जिहड़ियां हैगियां इह उन्हां नूं याद करके तां असी जिहड़े इह प्रोग्राम आ इहो जिहे पहलां वी लीकदे आ, हुण वी लीके आ, अगे वी लीकदे रहिणा आ। सो इह बहुत वधिया गल आ जिहड़ी कि इह जिहड़ा प्रोग्राम आ इह अपने चाल जी हो रिहा आ। सो हुम हुम आ के पहुँचो बच्चों समेत फैमलियां समेत, क्योंकि ये सारा फैमिली प्रोग्राम आ। तो अगे आपां दस्सिया सीगा इह जिहड़ा हो रिहा आ उह हैगा 99 रोड सोहो रोड तो ऑफ हुंदा आ, नंबर हैगा आ जिहड़ा कि 68 आ अपने राय फंक्शन हाल हैंड्सवर्थ। सो सारे ही दर्शकों को अपील है फिर एक बारी पुरजोर के तुसी फैमलियां समेत बच्चों समेत आओ, तो उत्थे जिहड़े हैगे आ पगड़ी संभाल जट्टा जिहड़े कि भगत सिंह दे चाचा जी सी उन्हां दा जिहड़ा नारा सीगा उहदे ते जिहड़ी कोरियोग्राफी करनी आ उह साथियों वल्लों कीती जाऊगी ते स्पीचस होणगियां ते नाल ही जिहड़े उच्च कोटि दे कलाकार आ उह इंग्लैंड तो काफ़ी साढ़े विच आ रहे ने तो उह जिहड़ा आ दर्शकों का मनोरंजन भी करनगे जी। तुहाडे कोल की जानकारी है जी? हाँ जी, जरूरी आ क्योंकि यह जिहड़ा प्रोग्राम है पिंड खटकड़ कलां दे वासियां वल्लों ते मोहरां वाले दे वासियां वल्लों जिहड़े भगत सिंह नानके दे दादके ने उहनां वल्लों तरशील सोसायटी ते रा सोनी राय जी वल्लों नाल रल के इह बनाया जा रहा। तो आप सब नूं इह बेनती की जाती कि जरूर आओ ते उह शहीद उन्होंने याद करिए। जदों असीं लोग शहीदां नूं भुलदे हाँ तां असीं बहुत पिछे चले जाने, जरूरी है कि उन्होंने जो करता उन्होंने किया साडे लई उन्होंने याद किया जाए। तो यह जरूरी है असीं जरूर पहुँचियो, आप सब नूं बेनती है, मेहरबानी जी। प्यार दर्शको, प्रोग्राम शुरू करन तों पहलां एक जो वापरे ने पंजाब विधानसभा दे विच काफ़ी अजीब तरह दीआं गल्लां सुणन नूं मिलियां, इत्थों तक कि नवजोत सिद्धू ने तां बदतमीजी वाले लफ्ज़ भी जिहड़े आ उह सुणन नूं मिले आ। भगवंत जी एक गल समझ नहीं आ, जिहड़ा नवजोत सिंह सिद्धू दा इस तरीके दा व्यवहार आ वो अजीब जिहा लगता। मैं तुछ अजकल एक बड़ी चर्चा चल रही है, एक बच्चा सी वो जद करे कि मैं करली खानी है, घरदिआं ने कहा भी नहीं नहीं करली नहीं खाई जी हुंदी, इह खाण वाली चीज़ थोड़ी आ। कहिंदे भी नहीं चलो मन्ने नहीं तो ब्राह्मण पंडित फड़ लिया, वो समझाएगा उन्होंने कहा भी पंडित ने कहा भी नहीं कख खाने वाली चीज़, कहिंदा नहीं नहीं मैं करली खानी है। वो जदों नहीं मन्निया तो उन्होंने कहा पंडित ने कहा चल फिर तू खा ला, वो कहिंदा नहीं मैं तल के खानी है। वो फिर पंगा पै गया, कहिंदा तल के चलो तल दिने, वो कहिंदा जी अद्धी पंडित खाऊ मैं तां खानी है। वो पंडित नूं भी दे दित्ती, पंडित ने भी खा ली, तो पंडित कहिंदा हुण जिहड़ी बची है चक ये खा। वो कहिंदा नहीं जिहड़ी मैं खानी सी वो तूं खा ली है, तो जिहड़ी तूं खानी सी वो भी तूं खा, वो मे वो मेरे मेरे वाली तूं खा ली है। हुण इच्चों गल दा सिट्टा पता की बणिया, वो जिहड़ा मुंडा सी वड्डा होके नवजोत सिंह सिद्धू बणिया।
ਵੱਡਾ ਹੋ ਕੇ ਨਵਜੋਤ ਸਿੰਘ ਸਿੱਧੂ ਬਣਿਆ ਤਾਂ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਇੱਧਰ ਉੱਧਰਲੀਆਂ ਗੱਲਾਂ ਜ਼ਿਆਦਾ, ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੋ ਰਹੀ ਆ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਕਿ ਇੱਕ ਦੇਸ਼ ਦੇ ਵਿੱਚ ਜਿਹੜਾ ਮੁੱਖ ਮੰਤਰੀ ਹੁੰਦਾ, ਜਿਹੜਾ ਮੁੱਖ ਮੰਤਰੀ ਨੇ ਤੈਅ ਕਰਨਾ ਹੁੰਦਾ ਵੀ ਕੌਣ ਕਿਹਨੂੰ ਲਾਉਣਾ, ਇਹਨੂੰ ਉੱਤੇ ਵੀ ਕਬਜ਼ਾ ਕਰ ਲਿਆ। ਚੱਲਦੇ ਆ ਭਾਰਤ ਦੇ ਸੰਵਿਧਾਨ, ਭਾਰਤ ਜਿਹੜਾ ਆ ਏਸ਼ੀਆ ਦਾ ਨੰਬਰ 1 ਭ੍ਰਿਸ਼ਟਾਚਾਰ ਦੇ ਵਿੱਚ ਦੇਸ਼ ਆ ਗਿਆ ਆ, ਕਿਵੇਂ ਆਇਆ ਕੁਲਵੰਤ ਜੀ, ਜਰਾ ਸਾਂਝਾ ਕਰੋ। ਹਾਂਜੀ ਚਾਹਲ ਜੀ, ਇਹ ਜਿਹੜਾ ਤੁਸੀਂ ਇਹ ਮੁੱਦਾ ਰੱਖਿਆ, ਕੁਸ਼ਚਨ ਛੇੜਿਆ ਜੀ, ਵੀ ਜਿਹੜਾ ਭਾਰਤ ਆ ਉਹ ਏਸ਼ੀਆ ਦਾ ਸਭ ਤੋਂ ਭ੍ਰਿਸ਼ਟ ਦੇਸ਼ ਅੱਜ ਬਣ ਚੁੱਕਿਆ। ਇਹ ਦੇਖੋ, ਇਹ ਚਾਹਲ ਜੀ ਜਿਹੜੀ ਇੰਟਰਨੈਸ਼ਨਲ ਟਰਾਂਸਪਰੈਸੀ ਦੀ ਰਿਪੋਰਟ ਆ ਉਹਦੇ ਮੁਤਾਬਕ ਇਹ ਏਸ਼ੀਆ ਦਾ ਸਭ ਤੋਂ ਭ੍ਰਿਸ਼ਟ ਆ ਜਿਹੜਾ ਉਹ ਦੇਸ਼ ਭਾਰਤ ਜਿਹੜਾ ਬਣ ਚੁੱਕਿਆ। ਸੋ ਇਹ ਅਸੀਂ ਭਾਰਤੀ ਹੋਣ ਦਾ ਮਾਣ ਆ ਜਿਹੜਾ ਕਿਸੇ ਟਾਈਮ ਮਹਿਸੂਸ ਕਰਦੇ ਸੀ, ਪਰ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਵੀ ਅਸੀਂ ਭਾਰਤੀ ਹੈਗੇ ਹਾਂ ਜਾਂ ਨਹੀਂ ਹੈਗੇ, ਜਾਂ ਇਹ ਜਿਹਾ ਸਾਨੂੰ ਮਹਿਸੂਸ ਹੋਣ ਲੱਗ ਗਿਆ ਵੀ ਕਈ ਵਾਰੀ ਤਾਂ ਸਾਨੂੰ ਭਾਰਤੀ ਕਹਿਣ ਤੋਂ ਵੀ ਜਿੱਦਾਂ ਆਪਣੇ ਆਪ ਨੂੰ ਗਰੇਜ ਆਉਣ ਲੱਗ ਪਿਆ ਆ, ਕਿਉਂਕਿ ਜਿਹੜੇ ਕਾਰਨਾਮੇ ਭਾਰਤ ਦੇ ਵਿੱਚ ਹੋ ਰਹੇ ਆ ਉਹ ਕਾਫੀ ਚਿੰਤਾਜਨਕ ਆ। ਦੇਖੋ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਲਈ ਇਸ ਤੋਂ ਵੱਡਾ ਪ੍ਰਮਾਣ ਪੱਤਰ ਹੈ ਜਿਹੜਾ ਹੋਰ ਕੀ ਮਿਲ ਸਕਦਾ ਚਾਹਲ ਜੀ? ਜੀ, ਮਾੜੀ ਗੱਲ ਆ ਇਹ, ਕਿਉਂਕਿ ਭਾਰਤ ਵਿੱਚ ਲੋਕਤੰਤਰ ਨਹੀਂ ਬਲਕਿ ਨੇਤਾਸ਼ਾਹੀ ਅਤੇ ਜਿਹੜਾ ਹੈਗਾ ਨੌਕਰਸ਼ਾਹੀ ਰਾਜ ਆ। ਇਹ ਮਾੜੀਆਂ ਖਬਰਾਂ ਨੇ ਜਿਹੜੀਆਂ ਇੰਟਰਨੈਸ਼ਨਲ ਪੱਧਰ 'ਤੇ ਇਹ ਫਿਰ ਆਉਂਦੀਆਂ ਨੇ ਬਾਹਰ। ਜੀ ਦੇਖੋ, ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ, ਚਾਹੇ ਉਹ ਰਫੇਲ ਮਸਲੇ ਦੀ ਆਪਾਂ ਗੱਲ ਕਰ ਲਈਏ, ਚਾਹੇ ਆਪਾਂ ਦੇਖੋ ਪੀਪੀ ਕਿੱਟ ਘੁਟਾਲਾ ਹੋਇਆ, ਇੱਦਾਂ ਹੀ ਜਿਹੜਾ ਪੀਐਮ ਕੇਅਰ ਫੰਡ ਆ ਉਹਦੇ ਵਿੱਚ ਘੁਟਾਲਾ ਹੋਇਆ, ਵੈਂਟੀਲੇਟਰ ਘੁਟਾਲਾ ਹੋਇਆ, ਹੋਰ ਕੀ ਕੀ ਜਾਣੀ ਕਿ ਘੁਟਾਲੇ ਹੋਏ। ਸਰਵੇਖਣ ਦੇ ਮੁਤਾਬਕ ਜਿਹੜੇ ਆ ਇਹ ਕਹਿ ਰਹੇ ਆ ਵੀ ਰਿਸ਼ਵਤ ਤੋਂ ਬਿਨਾਂ 90% ਭਾਰਤ ਦੇ ਲੋਕਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ ਹੈਗਾ, ਜਾਣੀ ਇੱਥੋਂ ਤੱਕ ਸਰਵੇਖਣ ਜਿਹੜਾ ਇਹ ਦੱਸ ਰਿਹਾ। ਜਾਣੀ ਇੰਨੀਆਂ ਮਾੜੀਆਂ ਖਬਰਾਂ ਜਿਹੜੀਆਂ ਭਾਰਤ ਵੱਲੋਂ ਆ ਰਹੀਆਂ ਉਹ ਦੇਖੋ ਚਾਹਲ ਜੀ, ਮਿਲਾਵਟਖੋਰੀ ਇੰਨੀ ਵੱਧ ਚੁੱਕੀ ਆ ਕਿ ਅਸੀਂ ਲੋਕ ਹਰ ਗੱਲੋਂ ਮਿਲਾਵਟ ਕਰਨ ਨੂੰ ਚਾਹੁੰਦੇ ਹਾਂ, ਮਨੁੱਖਤਾ ਦੇ ਨਾਲ ਪਿਆਰ ਨਹੀਂ ਰਿਹਾ। ਚਾਹੇ ਦਾਲਾਂ ਲਾ ਲਓ, ਸਬਜ਼ੀਆਂ ਲਾ ਲਓ, ਚਾਹੇ ਕੋਈ ਵੀ ਚੀਜ਼ ਜਿਹੜੀ ਫੂਡ ਆ ਉਹ ਲਾ ਲਓ, ਉਹਦੇ ਵਿੱਚ ਮਿਲਾਵਟ ਜਿਹੜੀ ਆ ਇੱਥੋਂ ਤੱਕ ਵੱਧ ਗਈ ਆ ਵੀ ਉਹ ਜਾਣੀ ਕਿ ਜਿਹੜਾ ਕਾਰਪੋਰੇਟ ਆ ਜਾਂ ਜਿਹੜਾ ਸਨਅਤਕਾਰ ਆ ਜਾਂ ਜਿਹੜਾ ਉਹ ਆਦਮੀ ਆ ਉਹ ਪ੍ਰੋਫਿਟ ਦੇ ਖਾਤਰ ਉਹ ਦੁੱਧ ਤੱਕ ਵੀ ਜਿਹੜਾ ਹੈਗਾ ਆ ਉਹ ਸਾਨੂੰ ਸਹੀ ਨਹੀਂ ਮਿਲਦਾ ਹੈਗਾ। ਸਾਡੀਆਂ ਆਉਣ ਵਾਲੀਆਂ ਨਸਲਾਂ ਫਿਰ ਕਿੱਦਾਂ ਬਰਬਾਦ ਹੋਣਗੀਆਂ, ਜਾਣੀ ਕਿ ਉਹ ਸਿਹਤਮੰਦ ਹੋਣਗੀਆਂ? ਇਹ ਮਾੜੀਆਂ ਖਬਰਾਂ ਨੇ। ਜਾਣੀ ਰੱਬ ਨੂੰ ਤੁਸੀਂ ਇਹ ਦੇਖੋ ਵੀ ਸਾਡੇ ਦੇਸ਼ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਮੰਨਿਆ ਜਾਣ ਵਾਲਾ ਦੇਸ਼, ਸਭ ਤੋਂ ਵੱਧ ਇੱਥੇ ਰੱਬ ਨੂੰ ਪੂਜਿਆ ਜਾਂਦਾ, ਪਰ ਅਸੀਂ ਜਿਹੜੇ ਕੁਦਰਤੀ ਸਰੋਤਾਂ ਨੂੰ ਵੀ ਛੱਡਿਆ ਨਹੀਂ, ਤਬਾਹ ਕਰ ਰਹੇ ਹਾਂ ਦਿਨੋਂ ਦਿਨ। ਜਿਹੜੀ ਪਾਣੀ ਦੀ ਗੱਲ ਆ ਜਾਂ ਜਿਹੜੀ ਆਬੋ ਹਵਾ ਦੀ ਗੱਲ ਆ ਉਹ ਅਸੀਂ ਖਤਮ ਕਰ ਲਈ ਆ। ਇਹ ਮਾੜੀਆਂ ਜਿਹੜੀਆਂ ਖਬਰਾਂ ਨੇ ਚਾਹਲ ਜੀ, ਇਹ ਮਨੁੱਖਤਾ ਦੇ ਲਈ ਇਹ ਆਉਣ ਵਾਲਾ ਸਮਾਂ ਜਿਹੜਾ ਮਾੜੇ ਸੰਕੇਤ ਦਿਸ ਰਹੇ ਆ, ਜਿਹੜੇ ਕਿ ਜਾਣੀ ਕਿ ਰੈੱਡ ਲਾਈਟ ਹੀ ਆ ਤਕਰੀਬਨ ਇੱਕ ਕਿਸਮ ਦਾ ਜਿਹੜਾ ਸ਼ੁਰੂ ਹੋਣ ਵਾਲਾ ਆ। ਇੱਕ ਕੌਲ ਲੈ ਲਈ ਜਗਦੇਵ ਜੀ। ਭੀਮ ਜੀ ਭ੍ਰਿਸ਼ਟਾਚਾਰ ਇਹ ਹੁਣ ਤੋਂ ਕਈ ਸਾਲ ਸਾਲਾਂ ਚੱਲਿਆ ਹੈਗਾ, ਇਹ ਸਾਡੇ ਸਾਹਮਣੇ ਧੋਖਾ ਹੋਇਆ। ਅਸੀਂ ਕਹਿ ਰਹੇ ਭਾਰਤ ਦੇ ਹੈਗੇ ਉਹ ਇੰਨੇ ਉੱਚੇ ਆ, ਅਸੀਂ ਗਾਣੇ ਬਹੁਤ ਕਰ ਰਹੇ ਉੱਚੇ ਸੁੱਚੇ, ਐਂਡ ਆਫ ਵੀ ਆਰ ਨਥਿੰਗ, ਸਾਨੂੰ ਕੁਛ ਨਹੀਂ ਮਿਲਦਾ। ਉਹ ਮੂਰਤੀਆਂ ਵਾਪਸ ਚਲੇ ਗਈਆਂ ਇੰਡੀਆ 'ਚ, ਵੱਡੀਆਂ ਵੱਡੀਆਂ ਮੂਰਤੀਆਂ ਬਣਾ ਤੀਆਂ, ਉਹ ਮੂਹਰੇ ਬਾਂਦਰਾਂ ਨੂੰ ਡਾਂਸ ਕਰੀ ਆ ਅਤੇ ਗੀਤ ਗਾ ਪਾਣੀ ਛਾ, ਉਦੋਂ ਬਾਰਿਸ਼ ਪੈਣੀ, ਉਹਦਾ ਡੈਮ ਖੋਲ੍ਹਦੇ ਪਾਣੀ ਛੱਡਿਆ, ਹਰ ਆ ਗਿਆ। ਇਸ ਕੰਟਰੀ ਵਿੱਚ ਕੋਵਿਡ ਨਾਲ ਕਿੰਨੇ ਮਰਦੇ ਆ, ਕਿੰਨੇ ਇਨਫੈਕਸ਼ਨ ਹੁੰਦੇ, ਉਹ ਇੰਡੀਆ ਵਿੱਚ ਤਾਂ ਕੁਛ ਨਹੀਂ ਹੁੰਦਾ। ਉਹ ਕਹਿੰਦੇ 300-400 ਬੰਦਾ ਮਰਿਆ, ਐਡਾ ਵੱਡਾ ਕੰਟਰੀ ਆ ਅਤੇ 10,000 ਨੂੰ ਇਨਫੈਕਸ਼ਨ ਹੋਇਆ, ਇਹ ਤਾਂ ਫੋਲਸ ਆਲ ਫੋਲਸ ਇਨਫੋਰਮੇਸ਼ਨ। ਸ਼ੇਖ ਨੇ ਕਹਿੰਦਾ ਸੀ, ਮੈਂ ਤਾਂ ਹੈਗਾ ਸ਼ੇਖ ਚਲੀ ਅਤੇ ਸ਼ੇਖ ਹੈ, ਮੈਂ ਤਾਂ ਸ਼ੇਖੂ ਮੋਦੀ ਨੇ, ਜੈ ਸ਼੍ਰੀ ਰਾਮ ਦੇ ਰਾਧੇ ਸ਼ਾਮ, ਜਿੰਨੇ ਮਰਜ਼ੀ ਦੇਵੀ ਦੇਵਤੇ ਹੋਣ, ਇਹ ਕੁਛ ਨਹੀਂ ਕਰ ਸਕਦੇ। ਦੇਵੀ ਦੇਵਤੇ ਇਨਸਾਨ ਨੂੰ ਬਣਨਾ ਪੈਂਦਾ, ਉੱਚੇ ਸੁੱਚੇ ਬਣ ਲਈ ਬਹੁਤ ਵੱਡੀ ਵਿਲ ਪਾਵਰ ਚਾਹੀਦੀ ਹੈ ਸਾਨੂੰ, ਬਿਲਕੁਲ ਸੁਣਨ ਦੀ, ਸਹਿਣ ਦੀ ਅਤੇ ਅੱਖੇ ਤੋਂ ਮਨਾਉਣ ਲਈ। ਦੇਖੋ ਹੁਕਮਨਾਮਾ, ਹੁਕਮਨਾਮਾ ਗੁਰੂ ਗੋਬਿੰਦ ਸਿੰਘ ਨੇ ਵੀ ਮੰਨਿਆ ਸੀ। ਠੀਕ ਹੈ ਜੀ, ਉਹਨੇ ਸੁੱਤੇ ਵੇਲੇ ਪੱਠੇ ਸ਼੍ਰੀ ਮੋ ਜੀ, ਬਹੁਤ ਮਿਹਰਬਾਨੀ ਜੀ, ਥੈਂਕ ਯੂ ਜੀ। ਭਗਵੰਤ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ? ਆਪਣੇ ਜਿਹੜੀ ਗੱਲ ਕੁਲਵੰਤ ਜੀ ਨੇ ਕੀਤੀ ਆ ਉਹ ਬਿਲਕੁਲ ਸਹੀ ਆ। ਨਿਊਜ਼ੀਲੈਂਡ ਦੇ ਇੱਕ ਫਿਲੋਸਫਰ ਨੇ, ਅੰਗਰੇਜ਼ ਨੇ,
रिसर्च की इंडिया आके भी क्यों इन्ना साडे विच करप्शन भारत विच रिश्वतखोरी कहते हैं तो जिहड़ा उन्हें अपने थीसिस तैयार किया उस विच एक गल खुल के सामने आई है कि जिहड़ा साडा बचपन तो लैके मां जदों बच्चे मंदिर गुरुद्वारे किसी भी धार्मिक स्थान पर लैके जाती है तो असीं उत्थे अपने देवी देवते नूं पैसे दे के खुश करने की कोशिश करते हैं तो उस तो असीं अपनी खुशहाली मंगते हैं। उस दिन तो उन्हें दस्सिया कि बच्चे के दिमाग में एक काम बैठ जाती है गल कि तुसीं किसे नूं दिंदे हो कुछ तां उह तुहाडा काम करेगा ये गल वो बच्चे के दिमाग च बैठदे उन्हें रिसर्च का रिजल्ट कढ़िया आ तो वो जिहड़ी सितम की गल है कि जिहड़े मुल्क दे विच साडे मुल्क दे विच इस टाइम जिहड़ा कि करोना का टाइम लंघिया पिछे जे पिछले साल एक 700 रुपए का सिलेंडर गै ऑक्सीजन का सिलेंडर 30,000 का बिकना किसी की माँ मर रही है किसी का बच्चा मर रहा किसी का भरा मर रहा प्यो मर रहा तो जिहड़ा एक इंसानियत इन्नी गिर गई कि उन्होंने सिर्फ तो सिर्फ अपने प्रॉफिट के उत्ते मुनाफे के उत्ते जिहड़ा कि साडे लई बहुत शर्मनाक है। सानू भारतीय कई बार कहौंदियां नू भी शर्म आउंदी है कि की कर रहे किधर मुल्क नू लै के चले गए ने जिहड़ा मुल्क वह शहीद भगत सिंह उन्होंने डॉक्टर अंबेदकर जी ने बनाया सी ते उन्होंने कित्थे असीं लिजा के खड़ा कर दिता है बहुत ही शर्मनाक गल है साडे लई। अब तो शर्म सी आती है वतन को वतन कहते हुए दर्शकों पिछली वीरवार जानी जिहड़ा लंघ के गया वीरवार मैं भी प्रोग्राम नहीं किया भगवान जी भी नहीं किया मेरे ख्याल कुलवान जी भी नहीं से आए कारण सी दिवाली तो दिवाली तो उन्होंने लोगों ने प्रोग्राम नहीं किए जिहड़े दिवाली नूं नहीं मनते क्योंकि दिवाली वर्गा त्यौहार जिवें हुण गल ही चली है भारत की कि जिहड़ा विजयदशमी सी जिसनूं मनाया जांदा सीगा और उस दिन इस तरीके दे नाल अशोक दे पोतड़े नूं उस दे सेनापति वालों शरेआम चलते हुए प्रोग्राम दे विच उहदा सिर वड्या गया और ऐलान किया गया कि अज असी हरनाक्ष जिहड़े आ मार दिते आ ते उस दिन तो दीवे जिहड़े आ जलाउणे शुरू होए जदों साडे अपणियां दे कतल होण ते असी उहनूं दिवाली नूं नहीं मना सकदे नाल ही एक होर क्योंकि श्री हरिमंदर साहब के उपर बहुतियां का कब्जा जिहड़ा सी वह हिंदू विरतियां का सीगा जिवें असी जो बाणीए की जात आ उही मास्टर तारा सिंह की आ भावें वह कन्वर्ट होके आए जिहड़े कन्वर्ट होके आए सी उन्हां दी सोच भी हिंदू तत्व की सी दिवाली नूं मनाउंदे सी क्योंकि कई साल हो चुके सी फिर इस नूं वख करन लई एक नवीं जिहड़ी गल तोरी है वह हैगी आ बंदी छोर प्यार दर्शको दो चीज़ा नहीं बदल रही एक ता ए, जदों साहबजादियां दा शहीदी दिवस आउंदा तो क्रिसमस डे जोड़ दिंदे आ असीं हालांकि जदों गुरु गोबिंद सिंह महाराज का प्रकाश दिहाड़ा आउंदा बहुती वारी साल च असीं दो वारी भी कर लैंदे एक साल च आउंदा ही नहीं कारण यह कि साडे कोल जिहड़ा अपना सिख इतिहास नाल संबंधित जिहड़ा उन्हां दा सिखां दा जिहड़ा अपना कैलेंडर है वो अनुसार चलते हैं तो जेकर उस कैलेंडर के अनुसार चलना फिर दिवाली वाला कैलेंडर जिहड़ा वह किदां जुड़ता उन्होंने आपस के बिच तो फिर जिहड़े हर वारी जिहड़ा पच्ची जिहड़ा मन्निया जांदा आ दसंबर जिहड़ा आ दसंबर के 25 नूं जदे शहीदी हुई आ छोटे साहबजादियां दी उस नाल जोड़िया जांदा दोने जिहड़े कैलेंडर आ वह आपस में नहीं जुड़ते इस करके जिहड़ा 2 जून नूं ये 2 जून जे मैं सही होवां शायद 1606 की गल हो 1500 में ये मैं सही नहीं लेकिन 2 जून में जो बंदी छोड़ होया और गर्मिया जाके नवंबर का जो मेल करना यह बड़ी वड्डी साजिश हुई है और उसनू बख रख के ये कह देना कि बंदी छूट असी सिखां दा त्यौहार है ये सिखां दा त्यौहार नहीं है इनू रलगड किया गया सो असी इस नू मैं ना मानते हुए उस दिन प्रोग्राम नहीं सी कीता शायद थोड़ा भी ये कारण हो सकता। चलो सानू भी इदां ही दस्या सीगा भी उन्हां दे प्रोग्राम जिहड़े कांची टीवी ते देखो होर हो रहे आ जिहड़े हो रहे उह मनदे आ तो करदे सानू उहनां नाल इतराज़ नहीं असीं आपां देखो असीं चलनू जाण दी लोड़ नहीं आपां नूं भारत दी गल करके हटे आ कि भारत दे विच अपने आप नूं भारती होण दा जिहड़ा हुण सवाद जिहा नहीं आ रहा आओ एक खबर होर चलते हैं 85 करोड़ दे जहाज़ दे विच 85 सौ करोड़ दे जहाज़ दे विच प्रधानमंत्री नरेंद्र मोदी जी इटली आए लेकिन लैन उन्होंने कार एक टैक्सी आई है वो बड़ी हासो हसीनी गल है ये कुलवान जी तुम क्लीयर करो जरा देखो जी आप गल कर रहे हैं भी 8500 करोड़ के जहाज़ में झूठे लैन वाला साडा प्रधानमंत्री श्री नरेंद्र मोदी जी
ਜਿਹੜੀ ਵਰਲਡ ਦਾ ਉਹ ਸੈਕਿੰਡ ਜਿਹੜਾ ਆ ਉਹ ਮਹਿੰਗਾ ਜਹਾਜ਼ ਮੰਨਿਆ ਜਾਂਦਾ ਅਮਰੀਕਾ ਤੋਂ ਬਾਅਦ। ਸੋ ਉਹਨਾਂ ਨੂੰ ਦੇਖੋ ਅੱਜ ਕੱਲ੍ਹ ਉਹ ਥੋੜ੍ਹੇ ਦਿਨ ਪਹਿਲਾਂ ਦੌਰੇ 'ਤੇ ਸੀਗੇ ਵਿਦੇਸ਼ੀ, ਪਹਿਲਾਂ ਉਹ ਇਟਲੀ ਗਏ ਤਾਂ ਇਟਲੀ ਤੋਂ ਬਾਅਦ ਜਿਹੜਾ ਫਿਰ ਉਹ ਉਹਨਾਂ ਦੇ ਦੌਰਾ ਜਿਹੜਾ ਇੱਥੇ ਆਪਣਾ ਯੂਕੇ ਇੰਗਲੈਂਡ ਦਾ ਸੀਗਾ, ਕਿਉਂਕਿ ਜਿਹੜੀ ਕੋਪਸ 26 ਦੀ ਜਿਹੜੀ ਮੀਟਿੰਗ ਸੀਗੀ ਉਹਦੇ ਵਿੱਚ ਉਹਨਾਂ ਨੇ ਭਾਗ ਲੈਣਾ ਸੀ ਜੀ। ਹੁਣ ਜਿਹੜੀ ਇਟਲੀ ਦੀ ਤੁਸੀਂ ਦੇਖੋ ਚਾਹਲ ਜੀ ਗੱਲ ਕਰਦੇ ਹਾਂ ਵੀ ਕੋਈ ਸਮਾਂ ਸੀਗਾ ਜਦੋਂ 2014 ਦੇ ਵਿੱਚ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਆ, ਜਦੋਂ ਉਹ ਵਿਦੇਸ਼ੀ ਦੌਰਿਆਂ 'ਤੇ ਨਿਕਲਦੇ ਸੀ ਤਾਂ ਫਿਰ ਕਿੱਦਾਂ ਰੈੱਡ ਕਾਰਪਟਸ ਜਿਹੜੀਆਂ ਹੈਗੀਆਂ ਉਹਨਾਂ ਲਈ ਵਿਛਾਈਆਂ ਜਾਂਦੀਆਂ ਸੀ ਜੀ ਵਿਦੇਸ਼ਾਂ ਦੇ ਵਿੱਚ। ਪਰ ਅੱਜ ਕੱਲ੍ਹ ਜਿਹੜਾ ਦੇਖਣ ਨੂੰ ਆਉਂਦਾ ਆ ਉਹ ਇਹ ਆ ਕਿ ਉਹਨਾਂ ਲਈ ਕੋਈ ਦਰੀ ਵੀ ਨਹੀਂ ਵਿਛਾ ਰਿਹਾ, ਇਹ ਮਾੜੀ ਗੱਲ ਆ। ਸੋ ਇੱਦਾਂ ਦਾ ਹਾਲਾਤ ਜਿਹੜੇ ਆ ਦੇਖੋ ਸਾਡੇ ਇਹਦੇ ਨਾਲ ਸੰਬੰਧਿਤ ਸਵਾਲ ਪੁੱਛਾਂਗਾ ਕਿ ਕੀ ਨਰਿੰਦਰ ਮੋਦੀ ਨੂੰ ਇਟਲੀ ਨੇ ਸੱਦਿਆ ਸੀ ਜਾਂ ਆਪਣੀ ਮਰਜ਼ੀ ਨਾਲ ਗਿਆ? ਨਹੀਂ, ਉੱਥੇ ਵੀ ਮੀਟਿੰਗ ਸੀ। ਅੱਛਾ, ਉੱਥੇ ਮੀਟਿੰਗ ਸੀ। ਹਾਂਜੀ, ਸੋ ਸੱਤਾਂ ਮੁਲਕਾਂ ਦੀ। ਸੋ ਉੱਥੇ ਵੀ 6-7 ਮੁਲਕਾਂ ਦੀ ਜਿਹੜੀ ਮੀਟਿੰਗ ਸੀਗੀ। ਪਰ ਉਸ ਤੋਂ ਬਾਅਦ ਵਰਲਡ ਦੇ ਵਿੱਚ ਇਹ ਰਿਵਾਜ ਆ ਕਿ ਜਿਹੜਾ ਜਿਸ ਟਾਈਪ ਦਾ ਲੀਡਰ ਹੋਵੇ ਉਸ ਟਾਈਪ ਦਾ ਲੀਡਰ ਉਹਨੂੰ ਲੈਣ ਜਾਂਦਾ ਹੈ। ਹੁਣ ਇਹ ਕਿਉਂ ਗਿਆ ਨਹੀਂ ਗਿਆ ਇਹ ਤਾਂ ਮੈਨੂੰ ਕੁਛ ਸਮਝ ਨਹੀਂ ਆ ਰਿਹਾ ਵੀ ਇਹ ਕੀ ਹੋਇਆ। ਦੇਖੋ ਉਹ ਦੇਖੋ ਸਾਡੇ ਪ੍ਰਧਾਨ ਮੰਤਰੀ ਹਮੇਸ਼ਾ ਹੀ ਐਕਸੈਪਟ ਕਰਦੇ ਆ, ਮਤਲਬ ਵੀ ਮਤਲਬ ਮੈਨੂੰ ਕਿ ਬਾਜੇ ਗਾਜਿਆਂ ਦੇ ਨਾਲ ਦੇਖੋ ਲੋਕ ਜਿਹੜੇ ਆ ਉਹ ਰਿਸੀਵ ਕਰਨ ਆਉਣਗੇ। ਈਵਨ ਜਿਹੜੇ ਇਟਲੀ ਦੇ ਪ੍ਰਧਾਨ ਮੰਤਰੀ ਆ ਮਾਰੀਓ ਦਰਾਗੀ, ਹੋ ਸਕਦਾ ਕਿ ਉਹ ਵੀ ਉਹਨਾਂ ਨੂੰ ਰਿਸੀਵ ਕਰਨ ਜਾਂਦੇ, ਪਰ ਜਿਹੜੇ ਕਿ ਉਹ ਨਹੀਂ ਗਏ। ਜਿਹੜੀ ਇਹ ਮਾੜੀ ਖਬਰ ਸਾਡੇ ਭਾਰਤੀਆਂ ਲਈ ਆ, ਕਿਉਂਕਿ ਅਸੀਂ ਭਾਰਤ ਨੂੰ ਬਿਲੋਂਗ ਕਰਦੇ ਹਾਂ, ਭਾਰਤ ਦੇ ਲੋਕ ਹਾਂ। ਕਿਉਂਕਿ ਸਾਡਾ ਜੇ ਪ੍ਰਧਾਨ ਮੰਤਰੀ ਇਸ ਤਰ੍ਹਾਂ ਉਹ ਵਿਦੇਸ਼ੀ ਦੌਰਿਆਂ 'ਤੇ ਆਉਂਦਾ ਆ ਤਾਂ ਉਹਦੀ ਜਿਹੜੀ ਆਓ ਭਗਤ ਆ ਫਿਰ ਨਹੀਂ ਹੁੰਦੀ। ਤਾਂ ਦੇਖੋ ਇਹ ਤੁਹਾਨੂੰ ਇਹਨੂੰ ਜਾਰੀ ਰੱਖਣਾ ਆਪਾਂ ਗੱਲ ਨੂੰ। ਮੈਂ ਨਾ ਜਦੋਂ ਡਾਕਟਰ ਮਨਮੋਹਨ ਸਿੰਘ ਆਏ ਸੀ ਹਾਂਜੀ, ਉਸੇ ਦਿਨ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਡੈੱਥ ਹੋਈ ਸੀ ਤਾਂ ਉਹ ਉਹਨਾਂ ਨੂੰ ਫੁੱਲਾਂ ਦੇ ਹਾਰ ਦੇ ਕੇ ਸਿੱਧੇ ਇੱਥੇ ਆਏ ਸੀ। ਤਾਂ ਉਹ ਜਿੱਥੇ ਜਿਹੜਾ ਹਾਈ ਕਮਿਸ਼ਨਰ ਸੀ ਉੱਥੇ ਮੈਂ ਵੀ ਸ਼ਾਮਿਲ ਸੀ ਉਸ ਚਾਹ ਦੀ ਪਾਰਟੀ 'ਚ ਮਨਮੋਹਨ ਸਿੰਘ ਦੀ। ਜਿਹੜਾ ਮਨਮੋਹਨ ਸਿੰਘ ਨੇ ਨੂੰ ਜਦੋਂ ਅਸੀਂ ਬਾਹਰ ਆਏ, ਜਦੋਂ ਉਹਨੂੰ ਜਾਣਾ ਸੀ, ਜਿੱਦਾਂ ਇੰਡੀਆ ਦੇ ਵਿੱਚ ਜਾਂਦੇ ਹੋ ਇੱਕ ਪਾਣੀ ਦੀ ਹੁੰਦੀ ਆ ਬੁਝਾਉਣ ਵਾਲੀ, ਇੱਕ ਡਾਕਟਰਾਂ ਦੀ ਟੀਮ ਹੁੰਦੀ ਆ, ਅਤੇ ਜਿਹੜੀਆਂ ਉਹਦੀਆਂ ਕਾਰਾਂ 3-4 ਤਰ੍ਹਾਂ ਦੀਆਂ ਹੁੰਦੀਆਂ ਵੀ ਕਿਹਦੇ 'ਚ ਬੈਠਾ ਉਹ ਪਤਾ ਨਹੀਂ ਲੱਗਦਾ। ਅਤੇ ਉਹ ਕਾਰਾਂ ਦਾ ਜਿਹੜਾ ਰੰਗ ਢੰਗ ਵੀ ਉਹ ਵਾਟਰ ਪਰੂਫ ਹੁੰਦਾ, ਬੰਬ ਵੀ ਚੱਲੇ ਤਾਂ ਉਹਨੂੰ ਨਹੀਂ ਹੁੰਦਾ। ਇੱਕ ਆਮ ਟੈਕਸੀ ਦੇਣ ਦਾ ਕੀ ਮਤਲਬ? ਦੇਖੋ ਇੱਥੋਂ ਇਹ ਸਾਬਤ ਹੁੰਦਾ ਕਿ ਸਾਡੇ ਪ੍ਰਧਾਨ ਮੰਤਰੀ ਜਿਹੜੀ ਲੋਕਪ੍ਰਿਯਤਾ ਸੀਗੀ, ਜਿਹੜੇ ਅਸੀਂ ਭਾਰਤੀ ਲੋਕ ਆ ਬਹੁਤ ਸਾਰੇ ਉਹ ਮੋਦੀ ਨੂੰ ਉਹ ਸਮਝਣ ਵਾਲੇ ਜਾਂ ਉਹ ਬੀਜੇਪੀ ਨੂੰ ਉਹ ਇਹ ਸੋਚਣ ਵਾਲੇ ਕਿ ਬੀਜੇਪੀ ਜਿਹੜੀ ਆ ਉਹ ਅੱਜ ਦੁਨੀਆ ਦੇ ਉੱਤੇ ਮਤਲਬ ਰਾਜ ਕਰ ਰਹੀ ਆ, ਅਸੀਂ ਵਰਲਡ ਦੀ ਇੱਕ ਵੱਡੀ ਪਾਵਰ ਹਾਂ, ਉਹਨਾਂ ਨੂੰ ਇਹ ਭੁਲੇਖਾ ਜਿਹੜਾ ਆ ਹੁਣ ਮੇਰੇ ਖਿਆਲ ਨਾਲ ਨਿਕਲ ਗਿਆ ਹੋਣਾ ਆ। ਕਿਉਂਕਿ ਜਦੋਂ ਉਹਨਾਂ ਨੂੰ ਰਿਸੀਵ ਹੀ ਕੋਈ ਕਰਨ ਨਹੀਂ ਆਇਆ, ਸਿਰਫ ਆਮ ਲੋਕ ਜਿਹੜੇ ਆਏ ਆ ਤਾਂ ਟੈਕਸੀ ਭੇਜ ਦਿੱਤੀ ਆ, ਤਾਂ ਉਹ ਦੇਖੋ VW ਦੀ ਟੈਕਸੀ ਸੀਗੀ ਤਾਂ ਉਹ ਟੈਕਸੀ ਦੇ ਵਿੱਚ ਚਲੇ ਗਏ। ਚਲੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਚਾਹਲ ਜੀ, ਕਿਉਂਕਿ ਇਹ ਹੋਣਾ ਵੀ ਸਾਡੇ ਲੀਡਰਾਂ ਦੇ ਨਾਲ ਇੱਦਾਂ ਕਦਾ ਹੀ ਚਾਹੀਦਾ ਆ, ਕਿਉਂਕਿ ਇਹਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੈਗੀ। ਜਿਹੜਾ ਲੌਂਗ ਲਸ਼ਕਰ ਜਿਹੜਾ ਅਸੀਂ 300-300 ਲੋਕ ਇਹ ਨਾਲ ਲੈ ਕੇ ਤੁਰੇ ਫਿਰਦੇ ਆ, ਉਹਦੀ ਕੋਈ ਬਹੁਤੀ ਜ਼ਰੂਰਤ ਨਹੀਂ ਇਹਨਾਂ ਮੁਲਕਾਂ ਦੇ ਵਿੱਚ। ਹੁਣ ਦੂਜੀ ਜਿਹੜੀ ਆਪਾਂ ਗੱਲ ਕਰਦੇ ਹਾਂ, ਜਦੋਂ ਇੰਗਲੈਂਡ ਦੇ ਵਿੱਚ ਵੀ ਫਿਰ ਇੱਥੇ ਆਏ ਆ ਤਾਂ ਦੇਖੋ ਇੱਥੋਂ ਵੀ ਕੋਈ ਰਿਸੀਵ ਨਹੀਂ ਕਰਨ ਗਿਆ, ਸਿਰਫ ਜਿਹੜੇ ਏਅਰਪੋਰਟ ਦੇ ਅਧਿਕਾਰੀ ਸੀਗੇ ਉਹ 5-6 ਜਾਣੇ ਸੀਗੇ ਜਿਹੜੇ ਉਹਨਾਂ ਨੇ ਉਹਨਾਂ ਨੂੰ ਰਿਸੀਵ ਕੀਤਾ। ਕੋਈ ਟਾਈਮ ਸੀਗਾ ਜਦ ਮਨਮੋਹਨ ਸਿੰਘ ਦੀ ਤੁਸੀਂ ਗੱਲ ਕਰਦੇ ਹਾਂ, ਮਨਮੋਹਨ ਸਿੰਘ ਨੂੰ ਦੇਖੋ ਆਪਾਂ ਨਰਿੰਦਰ ਮੋਦੀ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ, ਰਾਈਟ? ਚਾਹੇ ਹਾਂ ਨਹੀਂ, ਦੇਖੋ ਪ੍ਰਾਈਮ ਮਿਨਿਸਟਰ ਦੀ ਗੱਲ ਆ, ਕਿਉਂਕਿ ਪ੍ਰਾਈਮ ਮਿਨਿਸਟਰ ਉਹ ਚਾਹੇ ਜਿੱਦਾਂ ਮਰਜ਼ੀ ਆ ਉਹ ਉਹਨੂੰ ਜਿਹੜੇ ਸਾਡੀਆਂ ਫੋਰਨ ਕੰਟਰੀਜ਼ ਹੈਗੀਆਂ ਉਹਨਾਂ ਦੇ ਜਿਹੜੇ ਲੋਕ ਆ ਉਹਨਾਂ ਦੇ ਬਾਰੇ ਬਹੁਤ ਕੁਛ ਚੰਗਾ ਜਾਣਦੇ ਸੀਗੇ। ਈਵਨ ਕਿ ਉਹਨਾਂ ਨੂੰ ਅਮੈਰੀਕਾ ਦੀ ਇੱਕ ਅਥਾਰਟੀ ਹੈਗੀ ਆ ਜਿਹਨੇ ਕਿ ਮਨਮੋਹਨ ਸਿੰਘ ਹੁਣਾਂ ਨੂੰ ਮਤਲਬ ਦੇਸ਼ ਦੇ ਚੰਗੇ ਪ੍ਰਧਾਨ ਮੰਤਰੀ ਅਤੇ ਮਤਲਬ ਇਮਾਨਦਾਰ ਪ੍ਰਧਾਨ ਮੰਤਰੀਆਂ ਦੇ ਵਿੱਚੋਂ ਲਿਆ। ਸੋ ਇਸੇ ਤਰ੍ਹਾਂ ਦੇਖੋ ਹੁਣ ਰਾਜਨੀਤਿਕ ਪੰਡਿਤ ਆ ਜਿਹੜੇ ਇਹ ਤਾਂ ਇਹ ਵੀ ਕਹਿੰਦੇ ਆ ਵੀ ਇਹ ਮੋਦੀ ਬਿਨਾਂ ਬੁਲਾਏ ਜਿਹੜੇ ਆ ਇਹ ਆ ਜਾਂਦੇ ਆ, ਜਿਵੇਂ ਕਿ ਜਦੋਂ 14 ਦੇ ਵਿੱਚ ਬਣੇ ਉਦੋਂ ਪਾਕਿਸਤਾਨ ਉਹ ਚਾਹਲ ਜੀ ਚਲੇ ਗਏ ਬਿਨਾਂ ਬੁਲਾਏ, ਜਿਹੜੇ ਕਿ ਨਵਾਜ਼ ਸ਼ਰੀਫ ਉਸਦੇ ਉਸ ਟਾਈਮ ਉੱਥੇ ਦੇ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਦੀ ਮੁੜ ਕੇ ਛੁੱਟੀ ਹੋ ਗਈ। ਇਸੇ ਤਰ੍ਹਾਂ ਮੁੜ ਕੇ ਜਿਹੜਾ ਆ ਉਹ ਸ਼੍ਰੀਲੰਕਾ ਚਲੇ ਗਿਆ, ਸ਼੍ਰੀਲੰਕਾ ਦੇ ਉਹਨਾਂ ਦੇ ਵੀ ਛੁੱਟੀ ਹੋ ਗਈ। ਜਾ ਰਹੀਆਂ ਜਿਹੜੀਆਂ ਪਾਈਆਂ ਟਰੰਪ ਦੇ ਨਾਲ ਦੇਖੋ ਫਿਰ ਅੱਬ ਕੀ ਵਾਰ ਟਰੰਪ ਸਰਕਾਰ, ਜਾਣੀ ਉਹ ਹੁਣ ਇਹਨਾਂ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਵੀ ਹੁਣ ਜੇ ਇਹਨਾਂ ਨਾਲ ਜੱਫੀਆਂ ਪਾ ਪਾ ਕੇ ਅਸੀਂ ਫੋਟੋਆਂ ਖਿਚਾਈਆਂ ਤੇ ਕਿਤੇ ਸਾਡਾ ਵੀ ਨਾ ਨੰਬਰ ਲੱਗ ਜਾਵੇ। ਇਹ ਪਟੌਤੀ ਕਹਿੰਦੇ ਇਹਨੂੰ, ਪਟੌਤੀ ਏਦਾਂ ਕੁਛ ਕਹਿੰਦੇ ਵੀ ਮਤਲਬ ਇੱਕ ਨਾ ਇੰਡੀਆ ਦੇ ਵਿੱਚ ਮੇਲਾ ਲੱਗਦਾ ਖੋਤਿਆਂ ਦਾ, ਹਾਂਜੀ, ਉੱਥੇ ਜਿਹੜਾ ਮਿਨਿਸਟਰ ਵੀ ਜਾਂਦਾ ਉਹ ਅਗਲੀ ਵਾਰ ਹਾਰ ਜਾਂਦਾ।
जिन्हों हूँ सदन जाते हैं भी खोतिया के मेले तो आना जाता ही नहीं। मैं ये लग्या फिर ये थोड़ी गलबात सुन के भी जिथे जिथे गया वो हारे आ तो फिर मैं लगता वो डर गया नहीं तो ये तो कहावत है। चलो ये विश्वास कि वैसे राजनीतिक पंडित है उन्हों का मनना यह है कहावत तो यह आ भी जोड़ा आवे वह प्रौना जोड़ा ना आवे वह दादे मंगा ये तो बेचारा आया भी सी फिर भी दादे मंगा करके रख दिता। चलो चलिए जी फिर कोप 20 वाले चलते हैं कॉन्फ्रेंस जी हुई है वो बारे भगवान जी गल करते हैं खुल के जी भगवान चाल साहब जी कॉन्फ्रेंस हुई है ग्लासगो के असं भी उत्थे जाके भी आए हैं अभी तो असल में कोप 26 हैगी कोप हैगा भी कॉन्फ्रेंस ऑफ पार्टीज़ भी मुल्कां दे जो यूएन दे मैंबर खास करके तो होर मुल्कां दे भी मैंबर होर मुल्कां दे रिप्रजेंटेटिव 110 के करीब 110-120 उत्थे आए से जिन्हां नूं इह गल दे उत्ते बहस करनी सी इस गल ते विचार करना सी कि जिहड़ा दुनिया का आपां सारे देखदे जिहड़ा टैंपरेचर आ ग्रीन हाउस टैंपरेचर वह लगभग 2 डिग्री नूं टच करता पाया तो करता सी तो हूँ लगभग ये कहें कि 1.5 तो आ गया आ क्योंकि अगे नालों कंट्रोल पिछले सालों किया फर्क पिया आ तो ये कोई गल नहीं कि चिंता वाला साढ़े लिए विशा क्योंकि जिहड़ियां जिहड़ी ग्लोबल वार्मिंग जिहड़ी ग्रीन हाउस वार्मिंग हैगी आ ग्रीन हाउस गैसिज की हैगी आ ਉਹ ਮੇਰੇ ਖਿਆਲ ਮੇਰੇ ਸਾਰੇ ਵੀਰ ਸਮਝ ਹੁਣ ਗ੍ਰੀਨ ਹਾਊਸ ਵਾਰਮਿੰਗ ਦਾ ਮਤਲਬ ਕਿ ਜਿਵੇਂ ਆਪਾਂ ਜਿਹੜਾ ਗ੍ਰੀਨ ਹਾਊਸ ਹੁੰਦਾ ਆਪਣੇ ਬੈਕ ਗਾਰਡਨ ਦੇ ਵਿੱਚ ਵੀ ਉਹਦੇ ਵਿੱਚ ਆਪਾਂ ਪਲਾਂਟਸ ਲਾਉਂਦੇ ਹਾਂ ਜਿਵੇਂ ਚਾਲ ਸਾਹਿਬ ਤੁਸੀਂ ਲਾਏ ਸੀਗੇ ਟਮਾਟਰ ਜੀ ਉਹ ਮਤਲਬ ਕਿ ਜਦੋਂ ਦਿਨੇ ਧੁੱਪ ਚੜ੍ਹਦੀ ਆ ਤਾਂ ਉਹ ਜਿਹੜਾ ਗ੍ਰੀਨ ਹਾਊਸ ਆ ਉਹਦੇ ਵਿੱਚ ਜਿਹੜੀ ਹੀਟ ਆ ਉਹ ਗਰਮ ਹੁੰਦੀ ਆ ਉਹਦੇ ਨਾਲ ਪਲਾਂਟਸ ਜਾਂ ਕੋਈ ਵੀ ਚੀਜ਼ ਆਪਣੀ ਵੱਧਦੀ ਫੁੱਲਦੀ ਆ ਉਹਦੇ ਲਈ ਹੀਟ ਉਹਨਾਂ ਨੂੰ ਲੀਟ ਦੀ ਲੋੜ ਹੈਗੀ ਆ ਜਿਸ ਤਰ੍ਹਾਂ ਇਸ ਤਰ੍ਹਾਂ ਜਿਹੜੀ ਧਰਤੀ ਹੈਗੀ ਆ ਉਹਨੂੰ ਉਹਦੇ ਆਲੇ ਦੁਆਲੇ ਇੱਕ ਐਟਮੋਸਫੀਅਰ ਹੈਗਾ ਆ ਬਈ ਉਹਦੇ ਵਿੱਚ ਜਦੋਂ ਇਹ ਗੈ ਜਿਹੜੀਆਂ ਆਪਣੇ ਲਾ ਲਓ CO2 ਕਾਰਬਨ ਡਾਈਆਕਸਾਈਡ ਅਤੇ ਮੈਥੀਨ ਗੈਸੀ ਜਿਹੜੀਆਂ ਆਪਾਂ ਪੈਦਾ ਕਰਦੇ ਹਾਂ ਬੋਇਲਰਾਂ ਦੇ ਰਾਹੀਂ ਹੀਟ ਦੇ ਰਾਹੀਂ ਜਾਂ ਕੋਲੇ ਦੇ ਰਾਹੀਂ ਉਹ ਜਿਹੜੀਆਂ ਗੈਸਿਜ ਇਕੱਠੀਆਂ ਹੋ ਜਾਂਦੀਆਂ ਉਹ ਫਿਰ ਉਹਦੇ ਨਾਲ ਕੀ ਹੈ ਜਿਹੜਾ ਉਹ ਸਿਸਟਮ ਹੈ ਸਾਡਾ ਉਹਦੇ ਨਾਲ ਉਹ ਜਿਹੜਾ ਹੀਟ ਵਾਰਮਿੰਗ ਹੈ ਜਿਹੜੀ ਗ੍ਰੀਨ ਹਾਊਸ ਵਾਰਮਿੰਗ ਆ ਉਹਦੇ ਨਾਲ ਵੱਧਦੀ ਆ ਉਹ ਅਤੇ ਜਿਸ ਦੇ ਨਾਲ ਕੀ ਹੋਇਆ ਕਿ ਆਪਣਾ ਜਿਹੜੇ ਸਾਡੇ ਗਲੇਸ਼ੀਅਰ ਹੈਗੇ ਆ ਉਹ ਪਿਘਲ ਗਏ ਆ ਜਿਹੜੇ ਆਪਾਂ ਆਮ ਨਿਊਜ਼ ਦੇਖਦੇ ਹੋਵਾਂਗੇ ਉਹ ਡਿੱਗ ਡਿੱਗ ਕੇ ਸਮੁੰਦਰ ਦੇ ਵਿੱਚ ਡਿੱਗੀ ਜਾਂਦੇ ਆ ਉਹ ਲੱਖਾਂ ਟਨਾਂ ਦੇ ਹੈਗੇ ਨੇ ਅਤੇ ਜਿਹਦੇ ਨਾਲ ਕੀ ਹੋਇਆ ਕਿ ਲਗਭਗ ਇਹ ਦੱਸਦੇ ਆ ਕਿ ਹੁਣ 1 ਇੰਚ ਦੇ ਕਰੀਬ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਸਮੁੰਦਰ ਦਾ ਲੈਵਲ ਵੱਧ ਚੁੱਕਿਆ ਅਤੇ ਆਪਾਂ ਨੂੰ ਲੱਗਦਾ ਆਪਾਂ ਨੂੰ ਦੇਖਣ ਨੂੰ ਸੋਚਣ ਨੂੰ ਤਾਂ ਇਹ ਲੱਗਦਾ 1 ਇੰਚ ਕੁਛ ਵੀ ਨਹੀਂ ਹੈ ਨੀਗਾ ਪਰ ਇਹ 1 ਇੰਚ ਨਾਲ ਆਪਾਂ ਨੂੰ ਪਤਾ ਹੋਊਗਾ ਕਿ ਕਿੰਨੀਆਂ ਜਿਹੜੀ ਬੰਦਰਗਾਹਾਂ ਸਮੁੰਦਰ ਦੇ ਵਿੱਚ ਡੁੱਬ ਚੁੱਕੀਆਂ ਆ ਅਤੇ ਜਿਹੜੀ ਗੱਲ ਮੇਨ ਇਹਦੇ ਵਿੱਚ ਪੁਆਇੰਟ ਕਰਨ ਵਾਲੀ ਹੈ ਉਹ ਇਹ ਹੈ ਕਿ ਜਿਹੜਾ ਅਸਲ ਦੇ ਵਿੱਚ ਇਹ ਕਰਨਾ ਕੁਛ ਨਹੀਂ ਚਾਹੁੰਦੇ ਰੋਲਾ ਇਹਦਾ ਜ਼ਿਆਦਾ ਜਿਹੜਾ ਮੇਨ ਇਹਦਾ ਕੰਮ ਹੈਗਾ ਉਹ ਹੈਗਾ ਪ੍ਰੋਫਿਟ ਦਾ ਕਿਉਂਕਿ ਜਿਹੜਾ ਇਸ ਟਾਈਮ ਜਿਹੜਾ ਇੰਡੀਆ ਅਤੇ ਚਾਈਨਾ ਦੋਵੇਂ ਕੰਟਰੀ ਕਾਫੀ ਦੁਨੀਆ ਦੇ ਵਿੱਚ ਬਿਜ਼ਨਸ ਕਰ ਰਹੇ ਹਾਂ ਅਤੇ ਉਹਨਾਂ ਦੇ ਉੱਤੇ ਇਹ ਉਂਗਲ ਚੱਕੀ ਜਾ ਰਹੀ ਹੈ ਵੀ ਉਹ ਸਭ ਤੋਂ ਜ਼ਿਆਦਾ ਕੋਲਾ ਯੂਜ਼ ਕਰਦੇ ਹਾਂ ਕਿਉਂਕਿ ਉਹਨਾਂ ਕੋਲ ਕੋਲਾ ਹੀ ਇੱਕ ਇਸ ਟਾਈਮ ਮੇਨ ਉਹਨਾਂ ਦੀ ਜਿਹੜੀ ਹੀਟਿੰਗ ਲਈ ਜਾਂ ਭੱਠੀਆਂ ਚਲਾਉਣ ਲਈ ਜਿਹੜਾ ਸਾਰਾ ਕੁਛ ਹੈ ਉਹਨਾਂ ਕੋਲ ਉਹੀ ਆ ਅਤੇ ਉਸ 'ਤੇ ਦੀ ਨਜ਼ਰ ਹੈ ਇਹ ਐਕਚੁਅਲੀ ਸਾਰਾ ਕੁਛ ਆਪਾਂ ਅੱਗੇ ਵੀ ਆਪਾਂ ਗੱਲ ਕਰਦੇ ਹਾਂ ਜਿਹੜਾ ਵੀ ਕੁਛ ਇਸ ਟਾਈਮ ਦੁਨੀਆ ਦੇ ਚੱਲਦਾ ਸਾਰਾ ਕੁਛ ਪ੍ਰੋਫਿਟ ਦੇ ਵਾਲੇ ਘੁੰਮਦਾ ਦੁਨੀਆ ਦੇ ਵਿੱਚ ਅਤੇ ਜਦੋਂ ਕਿ ਚਾਈਨਾ ਦਾ ਸਭ ਤੋਂ ਜ਼ਿਆਦਾ ਨਾਮ ਬਦਨਾਮ ਕੀਤਾ ਜਾਂਦਾ ਕਿ ਉਹ ਸਭ ਤੋਂ ਜ਼ਿਆਦਾ ਜਿਹੜੀ ਇਹ ਵੇਸਟੇਜ ਜਿਹੜੀ CO2 ਪੈਦਾ ਕਰ ਰਿਹਾ ਇੱਕ ਦੂਜੀ ਗੱਲ ਇਹ ਹੈ ਕਿ ਜੇ ਆਪਾਂ ਹਿਸਾਬ ਕੱਢਦੇ ਹਾਂ ਵੀ ਜਿਹੜਾ ਚਾਈਨਾ ਆ ਸਾਰੀ ਦੁਨੀਆ ਨੂੰ ਆਪਾਂ ਨੂੰ ਸਭ ਨੂੰ ਪਤਾ ਵੀ ਮਾਲ ਵੀ ਸਭ ਤੋਂ ਜ਼ਿਆਦਾ ਉਹੀ ਸਪਲਾਈ ਕਰ ਰਿਹਾ ਜੇ ਉਹੀ ਮਾਲ ਅਲੱਗ ਅਲੱਗ ਮੁਲਕਾਂ 'ਚ ਬਣੂਗਾ ਤਾਂ ਉਹਨਾਂ ਦੀ ਜਿਹੜੀ CO2 ਆ ਜਿਹੜੀ ਉਹ ਗੈਸਿਜ਼ ਹੈਗੀਆਂ ਉਹ ਵਧਣੀਆਂ ਅਤੇ ਉਹਦਾ ਹਿੱਸਾ ਜਿਹੜਾ ਹੈਗਾ ਉਹ ਹੁਣ ਚਾਈਨਾ ਦੇ ਹਿੱਸੇ ਆਉਂਦਾ ਪਿਆ ਕਿਉਂਕਿ ਉਹ ਬਣਾਉਂਦਾ ਪਿਆ ਚੀਜ਼ਾਂ ਮੇਰੀ ਗੱਲ ਨੂੰ ਅੰਡਰਸਟੈਂਡ ਕਰਦੇ ਨਾ ਤਾਂ ਕਰਕੇ ਉਹਦੀ ਹੋਣੀ ਹੋਣੀ ਆ ਪਰ ਇਹ ਤਾਂ ਦਿਖਾਉਂਦੇ ਆ ਕਿ ਉਹਨੇ ਕੀਤਾ ਪਰ ਇਹ ਕੋਈ ਨਹੀਂ ਦਿਖਾਇਆ ਇਹਨਾਂ ਨੇ ਅੱਜ ਤੱਕ ਕਿ ਜਿਹੜਾ ਚਾਈਨਾ ਆ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸੋਲਰ ਐਨਰਜੀ ਆ ਉਹ ਚਾਈਨਾ ਪੈਦਾ ਕਰ ਰਿਹਾ ਅਤੇ ਜਿਹੜੀ ਦੂਜੀ ਆਪਣੇ ਵਿੰਡ ਮਿਲਸ ਹੈਗੀਆਂ ਸਭ ਤੋਂ ਜ਼ਿਆਦਾ ਚਾਈਨਾ ਦੇ ਵਿੱਚ ਆਪਾਂ ਦੇਖਣ ਨੂੰ ਤਾਂ ਯੂਰਪ 'ਚ ਲੱਗਦਾ ਵੀ ਆਪਾਂ ਵੀ ਇੱਥੇ ਜ਼ਿਆਦਾ ਪਰ ਉਹਨਾਂ ਦੇ ਹੈਗੀਆਂ ਪਰ ਉਹ ਗੱਲ ਨੂੰ ਇਸ ਨੂੰ ਨਹੀਂ ਦੱਸਦੇ ਕਿਉਂਕਿ ਇਹਨਾਂ ਕੋਲੋਂ ਇਹ ਕਰਦੇ ਨੇ ਜਦੋਂ ਇਹਨਾਂ ਕੋਲ ਅਲਟਰਨੇਟਿਵ ਆ ਜਾਂਦਾ ਗਰੀਬ ਮੁਲਕਾਂ ਨੂੰ ਵੇਚਣ ਦੇ ਲਈ ਉਹਨਾਂ ਨੂੰ ਅਸਲ ਦੇ ਵਿੱਚ ਆਪਣੀ ਇਹ ਐਨਰਜੀ ਦਾ ਜਿਹੜਾ ਸੋਲਰ ਸਿਸਟਮ ਆ ਵਿੰਡ ਮਿਲਸ ਆ ਉਹ ਇਹਨਾਂ ਨੇ ਉਹਨਾਂ ਨੂੰ ਵੇਚਣੀਆਂ ਜਾਂ ਹੋਰ ਜਿਹੜੀਆਂ ਉਹਨਾਂ ਦੇ ਕੰਟਰੋਲ ਕਰਨੇ ਨੇ ਆ ਉਹਨਾਂ ਦਾ ਕਾਰਨ ਹੈਗਾ ਆ ਮੋਰਲ ਪਿਆਰੇ ਦਰਸ਼ਕੋ ਗੱਲਬਾਤ ਉਹ ਇਹ ਸਮਝ ਆਉਂਦੀ ਹੈ ਵੀ ਜਿਹੜਾ ਅਮਰੀਕਾ ਛੱਡ ਕੇ ਗਿਆ ਅਫਗਾਨਿਸਤਾਨ ਨੂੰ ਉਸ ਤੋਂ ਬਾਅਦ ਇੱਕ ਬਿਮਾਰੀ ਜਿਹੜੀ ਚਾਈਨਾ ਦੇ ਲੇਖੇ ਲਾਈ ਗਈ
उस तो बाद अज भलके जी एक खबर आ भी पाकिस्तान ते रूस ते चाइना एक मीटिंग कर रहा है शायद हांगकोंग दे विच या सिंगापुर च और जी हुणे भगवान जी गल दस के गए इन्हां नूं मिला के देखिए कि आने वाला जो टाइम सुखामा नहीं होगा भगवान जी बिल्कुल समा जिहड़ा चाइना लई इस तरह के साइन जड़े आ क्योंकि जोड़ा जोड़ा बंदा अगे बढ़ता ना जो ज़्यादा गल करता ज़्यादा दोस्त भी होंगे दुश्मन भी वो होंगे हाँ जी हूँ वह कोई काम बहुत है काम ज़्यादा ना आ लेकिन वो दुश्मन भी जोड़े आ काफ़ी पैदा हो गए फिर दर्शको याद दवा जाव कि आ जोड़ा सैटरडे आना 13 तरीक न इतने भगत सिंह जी का शहीद भगत सिंह जी का जन्मदिन मनाया जा रहा भंगड़ा होएगा गिद्दा होएगा दो चार गल्लां बातें भी होणगी तो एंट्री फ्री आ और तुसी जो दान करोगे वो तो ये जोड़ा किसान एकता जो संघर्ष चल रहा पंजाब उन्होंने पैसे जाएंगे तो प्लस कोरियोग्राफी खाना जोड़ा आ वो फ्री होएगा सादा खाना होएगा अच्छा खाना होएगा और फ्री होएगा और हॉल के मालिक वालों मेरा ख्याल है खाना जोड़ा आ दिता जा रहा हाँ जी बिल्कुल एक बार कुलवंत जी सिर्फ एड्रैस दस दो भगवान जी एड्रैस दस दो कि है हाँ जी एड्रैस है जी अपना 6899 रोड हैंसवर्थ बर्मिंगम सो यह सोहो रोड के बिल्कुल नज़दीक आ सोहो रोड चो ईवन सारे बर्मिंगम के लोग है जिहड़े अपने बर्मिंगम के आस पास के जिहड़े भी सज्जण मित्र आ उन्हां नूं सोहो रोड का तो हर एक नूं पता ही आ तकरीबन राय फंक्शन हाल है जिहड़ा उहदा भी सारिआं नूं पता ही होगा तो वह कितने भी वह इंटरनैट पर देख सकते हैं तो वह ईवन साडी ऐड आ जिहड़ी वह चल रही आ अपने कांची टीवी पर तो वेद भी वह जो पोस्टर आखाई दिता तो दिखाते हैं तो उत्तर एड्रैस प्रॉपरली सारा कुछ किने किने आना की प्रोग्राम ने वो सारा कुछ है अंदर किन्ने बजे बढ़ना छे बजे हाँ जी 6 बजे तो लैके शाम को यह 10 बजे तक हो रहा है जानी शाम का टाइम यह चाहल जी रखा गया है क्योंकि सारे कमां कार वाले आप होंगे फिर कई बार टाइम नहीं लगता सो आप कम कार तो आ के वेले हो के ਵਧੀਆ ਜਣ ਕੇ ਉਹ ਫਿਰ 6 ਵਜੇ ਜਾ ਸਕਦੇ ਆਪਣੇ ਬਿਲਕੁਲ ਇੱਕ ਜਿਹੜਾ ਸੋਖਾ ਹੈ ਦਾ ਕਿ ਜਿਹੜੇ ਨੇ ਗੁਰੂ ਰਵਿਦਾਸ ਜੀ ਗੁਰਦੁਆਰਾ ਭਵਨ ਨੇ ਜਿਹੜੇ ਉਹਨਾਂ ਦੇ ਜਿਹੜੀ ਸਾਹਮਣੇ ਸੜਕ ਲੰਘਦੀ ਆ ਉਹ ਹੀ ਸੇ ਬਿਲਕੁਲ ਸੇਮ ਸੜਕ ਜੇ ਤੁਸੀਂ 100 ਰੋਡ ਕ੍ਰੋਸ ਕਰ ਜਾਂਦੇ ਹੋ ਉਹ ਰੋਡ ਉਹ ਬਣ ਜਾਂਦੀ ਉਹਦੇ ਅਖੀਰ 'ਚ ਜਾ ਕੇ ਇਹ ਹਾਲ ਹੈਗਾ ਆ ਜੇ ਅਸੀਂ ਅਕਾਲ ਗੁਰਦੁਆਰਾ ਅਕਾਲ ਦਰਬਾਰ ਉਹਦੇ ਲੱਗੇ ਹੀ ਵੀ ਆ ਜੀ ਹਾਂ ਜੀ ਉਹ ਵੀ ਨੇੜੇ ਹੈਗਾ ਨੇੜੇ ਬਿਲਕੁਲ ਨੈਕਸਟ ਸਟੋਰੀ ਹੈ ਸੋ ਪਿਆਰੇ ਦਰਸ਼ਕੋ अज कुछ कल खबर थोड़े ना असी कुछ मसले इस तरह साझे करांगा कि समझ नहीं आ रही सच्ची मुची ये बहुत देर से सुनते होंगे सी कि जो इलैक्शन लागे आ जाते गति जी तेज हो जाती उन्हों का काम भाई काम कर रहे हैं सीएम चन्नी साहब बने ने और कभी कंध ते बैठे नज़र आते हैं कभी किसी दियां तारां मरोड़ते नज़र आ रहे हैं अज तो हद हो गई विधानसभा वो मैं थोड़े ना पहला भी गल की है हुण घर घर दे विच चन्नी जी दिखाई दे रहे ने मसले हल कर दे कुलवंत जी की कहोगे उस तो बाद थानू राजा ब्रिंग की खबर भी मैं दसदा हाँ जी अजकल चन्नी जी आप ही चहल जी स्टेज के उत्तों खड़ के कह रहे आ भी घर घर दे विच चली गल चन्नी करदा लोकां दे मसले हल वाह जी वाह बड़ा जुड़िया महाराज ये देखो उन्हां दे अपनी वर्डिंग आ भी जिहड़ा चन्नी है जाने के चीफ मिनिस्टर वो पंजाब दा बने आ तो वह जी मसले हल जिहड़े लोकां दे करदा देखो ये आपां सारिआं ने देख लिया होना भी जदों दे वो बने आ तो रात नूं वो 12 बजे जां 2 बजे आ के वो कंध ते बैठ जांदे ने बाहर घर दे तां जिहड़े लोक आ वो कतारां दे विच उहनूं अपने मसले जिहड़े हल कराउण लई ते फाइलां लै के वह आउंदे ने देखो चहल जी की पहली तां गल इह आ कि सीएम साहब आ जिहड़े पंजाब दे बने उहनां दे इह काम ने कि जिहड़ा कोई लैके आ रहा फाइल मन लिया जाए कि उहदा मीटर नहीं लग रहा जां उहनूं कोई होर प्रॉब्लम आ जां उहने कोई तहसीलदार है जिहड़ा कोई उहदी मतलब जिहड़ी कचहरियां दे विच उहनूं कोई काम आ उह कोई उहदी मतलब जमीन है जिहड़ी उह रजिस्ट्री नहीं हुंदी हैगी जां कोई होर कोई काम इहो जिहा आ कि हुण लोकां दे जिहड़े मसले हल आ हुण सीएम साडे चन्नी साहब करिया करनगे इहो जिहे जी जिहड़ी ये सीएम साहब दे सीएम दे काम नहीं है चाहल जी ये सिर्फ पब्लिसिटी आ देखो किदा वो उस दिन तो ही नाल लगते मैं तुहानू सवाल होर सड़ दिना हाँ जी कि राजा ब्रिंग जो है बसा दे ट्रांसपोर्ट मिनिस्टर है पहला आ 2-3 महीने होए आ उन्होंने कहिंदे भी काफ़ी खजाना जिहड़ा भर दिता आ जे इस दतार दे नाल इस
तरीके दे नाल पहला भी चलता हुंदा तां खजाना आउंदा ना आखिर आ दिनां च क्यों। मैं इस गल बड़ी क्लीयर करदा हां जी, मैं क्लीयर करदा। देखो जे किसी दा चाहल जी बिजली दा मीटर लगन वाला तां उहनूं कोई प्रॉब्लम आ रही आ तां बिजली महकमा कद लई आ जी, की उह चन्नी साहब उहदा मसला हल करनगे जी। जिहड़ी उहनां नूं जदों चन्नी साहब होणा कोल तां सीएम दा अहुदा आ, सो अपने वो पंजाब दे जिहड़े वड्डे जिहड़े काम आ जो देखण। सो ये नहीं हैगा भी वो किसी की हुण मज खुल के तो गुआढ़ियों के पट्ठे चरे आवे तो वह वो मसला तो चन्नी होना को चल जाए चल जाए जड़ी जड़ी उन्होंने तो हालात इदा के बनाते हैं। सो राजा मैं स्टूडियो च थोड़ा जहा दवागा दस्तखत। हाँ जी दस्तक। हाँ जी जी हाँ जी। सो यही गल सी भी सो सानू यह चीज़ सोचनी चाहिए है। देखो चाहल जी उन्होंने जोड़े काम है वह कर जी, चाहे नौकरियों की गल है, नौकरियों के उन्होंने 36,000 नौकरियों का अनाउंस किया थोड़े दिन पहला, पर जिहड़े ईटी टीचर आ जिन्हां दियां असामियां निकलियां सीगियां 2011 दे विच, उह तां हजे टैंकियां ते मोहाली चढ़े बैठे आ जी। एक कुड़ी चाहल जी टैंकी दे उत्ते चढ़ी बैठी है जिहनूं 27-28 दिन हो गए अज 30 दिन के करीब जी। जिहड़ी नौकरियों की जे गल आ सिर्फ लॉलीपॉप आ, क्योंकि यह 2 महीने जिहड़े रह गए 3 महीने देखो इन्हां दे लई इह सारा कुछ दित्ता जा रहा आ। चन्नी साहब नूं मेरी तो सलाह यह आ परसनली भी वह जिहड़े काम ऑफिस दे हैगे आ उह काम करन, ना कि यह लोगों के जिहड़े निजी मसले आ किसी का कोई लड़के किसी दे कोल चल जावे तो वह भी चन्नी साहब कोल उत्थे लाइन ला के खड़ा होवे। जिहड़ी इहो जिहे जिहड़े हासोहीणियां गल्लां आ इह बहुतियां चंगियां नहीं, इह सिर्फ लॉलीपॉप आ। देखो उन्होंने जिहड़ा पत्ता कांग्रेस ने खेडिया वह एक ही तो यह चाल जी हैगी आ भी वह कारगर साबित हुंदा दिस रहा आ जी, क्योंकि लोगों नूं इदां लगता कि साडे ने चन्नी साहब हुण साडी गल देखणगे साडी सुणगे, क्योंकि देखो कई बार उहनां नूं जदों आपां देखदे हां रोडां दे उत्ते उह किसे नूं ब्याह दे विच जा के तां उह शगन दिंदे ने, जां किसे गरीब नूं शगन दिंदे ने सड़क दे उत्ते जा के, जां किसे तों सरोपा पाउंदे ने उह सड़क दे उत्ते गड्डी रोक के। सो इहो जिहे जिहड़े काम आ देखो उह कर लै बहुत हुण, सो हुण उह काम ते आउण, काम दे मुद्दिआं दी गल करन, पंजाब दी गल करन, पंजाब दे मुद्दिआं ते आउण। सो असीं इह मंग करदे हां भी जणी इह महसूस करदे हां कि उहनां नूं मुद्दिआं दी राजनीति करनी चाहीदी आ। बिल्कुल प्यारे दर्शको, बड़ी हैरानी दी गल आ, असीं भारतीय पहला किसी ने कहा भी बड़ी बड़े दिन पहला भी अपने भारत को निंदना नहीं चाहिए, मैं इस हक चा मैं नहीं निंदना चाहिए, पर जो तुम सच्चे नहीं बोलोगे सच गल नहीं करोगे तो फिर की करोगे। कंगना राणावत जिहड़ी है उसनू पद्म श्री जिहड़ा अवॉर्ड दिता गया, और बोलण दे विच चलो एक्ट्रेस अच्छी ने, मैं ये नहीं कहता भी उहदा विवाह की है उहदा किता की है, लेकिन जिहड़ा उह पिछले दिन उहने बोलिया उसनू मुख रख के उहनू ये दिता गया पद्म श्री। जे नहीं हो सकता मैं सही ना होवां तां सोनू सूद जिसने करोना दे विच वाह ला दित्ती सी और किन्ने लोकां नू घरां च पहुँचाया, ये जिहड़े अवॉर्ड आ की आ कुलवंत जी। हाँ जी चाहल जी, देखो जिहड़े ये अवॉर्ड दिते गए आ अपने कोविंद साडे राष्ट्रपति ने जी, उन्हां वल्लों ये पद्म श्री जिहड़े आ उह जिहड़े अवॉर्ड्स हैगे आ जिहड़े उह मिले आ बहुत सारे लोकां नू जी, बहुत सोहनी गल आ बहुत सारे लोगों वह मिले आ, जिवें तुसी कंगना रनौत की गल की आ जां सोनू सूद की गल की आ, इस तरह कर्नाटका तो एक सोशल वर्कर आ देखो उन्होंने ये जिहड़ा आ पद्म श्री अवॉर्ड उन्होंने दिता आ, उन्हां दा नां सीगा जिहड़ा हजाबा। सो जिहड़ा कि एक सोशल वर्कर सीगा उह देखो अनपढ़ सीगा, उह सड़कां ते फल वेचदा सीगा, वह फल वेचदा वेचदा जदों उहनूं किसे फॉरनर ने यह पुछया कि फल दा यह नाउं की आ इंग्लिश दे विच तां उह नहीं दस सकिया, तां उहनूं इस तरह महसूस होया कि मैं अनपढ़ आ जिहड़ा तां इहदे इह कारण ने, तां फिर उहने जिहड़ी अपनी पूंजी सीगी जिहड़ी भी जो कमाया सी वटिया खटिया सीगा तां उहदा फिर एक उह स्कूल है जिहड़ा पिंड दे विच स्कूल खोलिया तो जितों के बच्चों नूं जिहड़ी आ पढ़ाई शुरू होई, इह जे लोगों नूं साडे वल्लों सलूट आ। देखो इस तरह एक लेडी आई जिहदे पैरां दे विच चप्पलां नहीं सीगियां, उन्हां दे तन दे उत्ते ढकण लई चंगी तरह के कपड़े भी नहीं पाए हुए सीगे, वह समाज सेवी सीगे, उन्होंने 30,000 तो ज़्यादा जिहड़े रुख उह लाए। ये देखो इस तरह ही एक होर अयोध्या दे विच इंसान सीगे जिन्हां दा मुहम्मद नाम शरीफ मुहम्मद शरीफ नाम सीगा, जिहड़े कि चाहल जी हुण तक 25,000 लवारस लाशां दा संस्कार कर चुके आ। सो इहो जे लोकां ते जिहड़ी साडी संस्कृति आ साडे देश दा जिहड़ा माण आ, फिर असीं इन्हां लोकां दे नाल ही महसूस करदे हां
क्योंकि इन्हां लोकां करके साडा जिहड़ा देश आ उह अज जिउंदा आ, क्योंकि इन्हां दी जिहड़ी प्राप्ति आ इन्हां नूं माण महसूस होया, माण मिलिया, बहुत वधिया गल आ। पर जिहड़ा कंगना रनौत दी जिहड़ी गल तुसीं करदे आ, देखो उहने किद्दां साडे किसानां दे विरुद्ध अग उगली, कहा कि इह जहादी ने, इह खालिस्तानी ने, इह पाकिस्तान भेज देने चाहीदे आ, इह साडे देश दे विच गुरबत मतलब यह जिहड़ी हैगी आ खराबी मतलब करा रहे आ, है ना जी। सो इन्हां नूं इन्हां दे करके जिहड़ा साडे देश दा नाम बदनाम हो रहा आ, उन्हां नूं भी यह जिहड़ा पद्म श्री अवार्ड दिता गया। जाणी कि मैं तां यह गल कहूँगा भी नैक्सट ईयर भी उन्हूं एक होर दे देना चाहीदा, क्योंकि किसानी अंदोलन है जिहड़ा, यह तां चली जाणा हजे, क्योंकि जद तक कोई फैसले नहीं हुंदे, हल नहीं हुंदे, तां फिर जिहड़े किसान आ उह तां उत्थे बैठे रहणे आ ना जी। इक कॉल लै लईए जी। जय गुरदेव, जय भीम जी। हेलो जी, प्रोग्राम ता बहुत वधिया है, टाइम ता थोड़ा हो चले है ना, गन्ना दे बिच्चे है ना जी। ते आज ता थानू जानी इदां दीआं गल्लां करनियां चाहीदियां, तुसी कॉल लवो, आज लोकां नियां सुनो, तुसी ए कहो हुण अपने जेड़े पंजाब दे हैगे आ, अपने ओह नवजोत सिद्धू आ, फिर राजा बड़ेंगिया सी एम चन्नी आ, ठीक है, दूजा आ जेड़ा हुण बीजेपी आ, बहुत वधिया काम हो रहा, बहुत वधिया। अज तुसी पार्लीमेंट च देखिया उन्हां दा की हाल होया उत्थे जी, है ना, ओह गल्लां करदे सच्चियां। तो ए जो जो भी ओ करदे, चाहे रात नूं करदे आ, ओ जा कुछ भी करदे आ, साडा असी भैन जी असी पंजाब दा ही चाहीदा, अपने भारत दा ही चाहीदा सब बंदा, मोदी दे थे, ठीक है, जो उन्हीं कल्लू घर कीते आ, बादल हुणी आ, होर सारे आ, ए तुहानूं सारा ही पता आ, सारी दुनिया नूं पता। इस वेले तां इंडिया अपने सारे दे मुल्क देश दे विच ना ठंड तो होवे, सारे परिवार उत्थे किद्दां रुलदे फिरदे आ, कोई पुछदा किसान उत्थे किन्ने मर गए हैं, इत्थे अपने अपने लोग जाके उत्थे कोई बैठा धरनियां ते हैं जी, की कहंदे ਹੁਣ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ? ਹਾਂਜੀ ਓਕੇ ਜੀ, ਮੈਂ ਤੁਹਾਡੇ ਇੱਥੇ ਕਰਦੀ ਆ। ਠੀਕ ਹੈ ਜੀ, ਹੁਣ ਮੈਂ ਪਹਿਲਾਂ ਤੁਹਾਨੂੰ ਗੱਲ ਕਰਦਾ ਸੀ, ਤੁਸੀਂ ਸੁਣੀ ਨਹੀਂ ਸੁਣਦੇ, ਆਪਾਂ ਸੁਣਦੇ ਆ। ਸੁਣੋ, ਇੱਕ ਮਿੰਟ ਦੀ ਗੱਲ ਆ ਕਿ ਜਿਹੜਾ ਅਸੀਂ ਇਹ ਨਹੀਂ ਕਹਿ ਰਹੇ ਵੀ ਕੰਮ ਚੰਗਾ ਨਹੀਂ ਹੋ ਰਿਹਾ, ਅਸੀਂ ਇਹ ਕਹਿ ਰਹੇ ਹਾਂ ਕਿ ਸਿਰਫ ਅਖੀਰਲੇ 3 ਮਹੀਨਿਆਂ 'ਤੇ ਕਿਉਂ ਹੋਇਆ, ਬਾਕੀ ਦੇ ਜਿਹੜੇ 4 ਸਾਲ 7 ਮਹੀਨੇ ਕਿਉਂ ਨਹੀਂ ਹੋਇਆ, 4 ਸਾਲ 7 ਮਹੀਨੇ ਕਿਉਂ ਨਹੀਂ ਹੋਇਆ, 3 ਮਹੀਨੇ ਤੋਂ ਹੋ ਰਿਹਾ, ਮੈਂ ਅਸੀਂ ਇਹ ਸਵਾਲ ਲੈ ਕੇ ਆਉਂਦਾ ਸੀ। ਹਾਂਜੀ ਹਾਂਜੀ, ਔਰ ਦੂਸਰੀ ਗੱਲ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਉਹ ਵੀ ਭਾਰਤੀ ਆ, ਮੋਦੀ ਵੀ ਭਾਰਤੀ ਆ, ਜਿਹੜੇ ਉੱਥੇ ਰਾਜ ਕਰ ਰਹੇ ਉਹ ਸਾਰੇ ਭਾਰਤੀ ਆ, ਲੇਕਿਨ ਜਿਹੜੀ ਅਸੀਂ ਗੱਲ ਕਰਨੇ ਆ ਉਹ ਹੋ ਰਿਹਾ, ਤੁਹਾਨੂੰ ਸ਼ਾਇਦ ਸੁਣਨ 'ਚ ਕੋਈ ਸਾਡੇ ਵੱਲੋਂ ਇੱਧਰੋਂ ਗਲਤ ਲੱਗਿਆ ਹੋਏਗਾ। ਨਹੀਂ ਨਹੀਂ, ਮਤਲਬ ਤੁਸੀਂ ਇਹ ਵੀ ਗੱਲਾਂ ਵਿੱਚ ਨਾ ਐਡ ਕਰੋ, ਦੁਨੀਆ ਨੂੰ ਪਤਾ ਤਾਂ ਲੱਗੇ ਵੀ ਇਹ ਕਾਂਛੀ ਟੀਵੀ 'ਤੇ ਵੀ ਹੈਗੇ ਉੱਥੇ ਬੰਦੇ, ਹੈ ਨਾ, ਇਹ ਗੱਲ ਆ, ਇਹ ਮੁਲਕ ਜਿਹੜਾ ਪੰਜਾਬ ਆਪਣਾ ਨਾ, ਇਹ ਤਾਂ ਹੁਣ ਆਪਣਾ ਭਾਰਤ ਦਾ ਕੋਈ ਹੋਵੇ ਤਾਂ ਹੀ ਆਪਾਂ ਨੂੰ ਖੁਸ਼ੀ ਆ, ਸਾਰੀ ਦੁਨੀਆ ਦਾ ਇੱਥੇ ਪੱਠਾ ਪੈ ਗਿਆ ਪੰਜਾਬ ਵਿੱਚ, ਆਪਾਂ ਤਾਂ ਇੱਥੇ ਫੇਰ ਬੈਠੇ ਚੰਗੇ, ਹੈ ਨਾ। ਚਲੋ, ਬਹੁਤ ਮਿਹਰਬਾਨੀ ਜੀ। ਅਗਲਾ ਸਵਾਲ ਜਾਂਦੇ ਆ ਸਾਡੇ ਕੋਲ, ਕਿਸਾਨ ਜਿਹੜੇ ਆ ਮੋਰਚੇ 'ਤੇ ਜਾ ਰਹੇ ਆ, ਪਾਰਲੀਮੈਂਟ ਨੂੰ ਘਰਾ ਪਾਰਲੀਮੈਂਟ ਦਾ ਘਰਾਓ ਆ ਜਾਂ ਕੀ ਆ, 29 ਨਵੰਬਰ ਨੂੰ ਕਿਸਾਨ ਮੋਰਚੇ ਦੀ ਗੱਲ। ਹਾਂਜੀ ਜੀ, ਥੈਂਕ ਯੂ ਜੀ ਕਾਲ ਕਰਨ ਲਈ ਜੀ। ਹਾਂਜੀ, ਆਪਣੇ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਸੀ, ਅਤੇ ਉਹਨਾਂ ਨੇ ਜਿਹੜੇ ਕਿਸਾਨ ਨੇ ਜਥੇਬੰਦੀਆਂ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਹੁਣ ਅਸੀਂ 29 ਨਵੰਬਰ ਨੂੰ ਦਿੱਲੀ ਨੂੰ ਕੂਚ ਕਰਨਾ ਆ, ਦਿੱਲੀ ਦੇ ਪਾਰਲੀਮੈਂਟ ਸੰਸਦ ਵੱਲ ਨੂੰ ਜਾਣਾ ਆ, ਉੱਥੇ ਜਾ ਕੇ ਅਸੀਂ ਪ੍ਰੋਟੈਸਟ ਕਰਨੇ ਆ, ਉੱਥੇ ਦੇ ਐਮ ਪੀਜ਼ ਨੂੰ ਦੱਸਣਾ ਆ ਕਿ ਅਸੀਂ ਇੱਥੇ ਬੈਠ ਇੰਨੇ ਚਿਰ ਦੇ ਬੈਠੇ ਹਾਂ। ਇਸ ਤੋਂ ਪਹਿਲਾਂ ਉਹਨਾਂ ਨੇ 26 ਤਰੀਕ ਨੂੰ 26 ਨਵੰਬਰ ਨੂੰ ਜਿਹੜਾ ਇੱਕ ਸਾਲ ਪੂਰਾ ਕਿਸਾਨੀ ਘੋਲ ਚੱਲਦੇ ਨੂੰ ਹੋ ਚੱਲਿਆ, ਉਸ ਨੂੰ ਮੁੱਖ ਰੱਖ ਕੇ ਉਹਨਾਂ ਨੇ ਉਸ ਦਿਨ ਉਹ ਬਰੇਗੰਢ ਵੀ ਮਨਾਉਣੀ ਆ, ਜਿਹਦੇ ਵਿੱਚ ਉਹਨਾਂ ਨੇ ਸਾਰੇ ਆਪਣੇ ਸਟੇਟਸ ਨੂੰ, ਜਿਹੜੀਆਂ ਪੰਜਾਬ ਆਪਣੇ ਭਾਰਤ ਦੀਆਂ ਸਟੇਟਾਂ ਦੀ ਰਾਜਧਾਨੀਆਂ ਆ,
उन्होंने बेनती की है कि उस दिन सारे वो प्रोटेस्ट कर मुजहरा कर ते लोगों को यह पता लगे कि साडा जिहड़ा किसानां दा हाल है मजदूरां दा हाल है भारत दे विच ओह खेत मजदूर भुखा मर रहा उस दे बारे लोगों को पता लगना चाहिए आ ते 29 नवंबर जो जाणगे ओह ट्रैक्टर ते ट्रालियां लैके जाणगे 500 दे जत्थियां दे विच जाणगे ते उत्थे ओह पीसफुल ओह करनगे जे सरकार जे पुलिस गवर्नमेंट दे कहे ते उन्हां नूं अरैसट करूगी गिरफ़्तार करूगी वो गिरफ़्तारियाँ भी देंगे ते पर जरा उसका सुभा आ मुजहरे का उस माहौल का वो उन्होंने शांति वाला रखना है कि जरूरी है कि लोग उत्थे बिल्कुल जिहड़ी हुण तक जिहड़ा एक साल कट्टिया शांतिपूर्वक उस हिसाब नाल वो चलिया जाए ते इहदा सारे पास्यों उत्तराखंड चों यूपी चों सारे विचों आउणगे आउणगे अगला सवाल भी है तुहाडे लई जयगुरु जी जयभीम जी हलो जी जी हेलो ਤੁਸੀਂ ਮੇਰੇ ਬੋਲਦੇ ਹੋ ਜੀ ਹਾਂ ਜੀ ਕਰੋ ਗੱਲ ਜੀ ਤੁਸੀਂ ਆਉਨੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਂ ਨਾ ਤੁਹਾਡੇ ਗੱਲਾਂ ਦੇ ਵਿੱਚੋਂ ਇੱਕ ਗੱਲ ਲੱਭੀ ਸੀਗੀ ਇਹ ਕਿ ਤੁਸੀਂ ਕਹਿੰਦੇ ਸੀਗੇ ਵੀ ਜਿਹੜਾ ਕੰਮ ਹੁਣ ਹੋ ਰਿਹਾ ਪਹਿਲਾਂ ਕਿਉਂ ਨਹੀਂ ਹੋਏ ਜੀ ਇਹਦਾ ਮੈਂ ਤੁਹਾਨੂੰ ਜਵਾਬ ਦਿੰਦਾ ਕਿਉਂਕਿ ਪਹਿਲਾਂ ਤਾਰੀ ਹੋਏ ਪਹਿਲਾਂ ਕੈਪਟਨ ਸੀ ਉੱਥੇ ਰਾਜਾ ਸੀ ਜਿਹਨਾਂ ਨੇ ਅੱਗੇ ਹੀ ਕੰਮ ਨਹੀਂ ਚੰਗੇ ਕੀਤੇ ਪਹਿਲਾਂ ਹੀ ਨਹੀਂ ਕੀਤੇ ਹੁਣ ਇੱਕ ਚੰਗਾ ਬੰਦਾ ਆਇਆ ਟਿੱਡੀ ਸਾਹਿਬ ਤੇ ਸਾਨੂੰ ਉਹਨਾਂ ਨੂੰ ਚਾਂਸ ਦੇਣਾ ਚਾਹੀਦਾ ਦੇਣਾ ਚਾਹੀਦਾ ਟਾਈਮ ਦੇਣਾ ਚਾਹੀਦਾ ਤੇ ਉਹਨਾਂ ਨਾਲ ਮਿਲ ਕੇ ਚੱਲਣਾ ਚਾਹੀਦਾ ਤੁਹਾਡਾ ਮੇਰੀ ਸੋਚਣੀ ਵਿੱਚ ਤੁਹਾਡੇ ਕਹਿਣ ਦਾ ਇਹ ਕੰਮ ਕਰਨਗੇ ਹੁਣ ਕਾਹਾਂ ਕੰਮ ਹੋਣਗੇ ਤੁਹਾਡੇ ਕਹਿਣ ਦਾ ਤਤਪਰ ਇਹ ਆ ਵੀ ਜਿਹੜਾ ਕੈਪਟਨ ਪਹਿਲਾਂ ਵੀ ਬਣਿਆ ਸੀ ਕੈਪਟਨ ਹੁਣ ਵੀ ਬਣਿਆ ਜਾਨੀ ਕਿ ਕੈਪਟਨ ਜਿਹੜਾ ਉਹ ਸਹੀ ਬੰਦਾ ਨਹੀਂ ਸੀਗਾ ਉਹ ਨਹੀਂ ਉਹ ਕੰਮ ਦੇ ਬੰਦੇ ਨਹੀਂ ਸੀ ਠੀਕ ਹੈ ਤੁਸੀਂ ਨਹੀਂ ਦੇਖੇ ਰਾਜ ਉਹਨਾਂ ਦੇ ਨਾ ਬਾਲ ਦਾ ਰਾਜ ਠੀਕ ਸੀ ਨਾ ਬਾਲ ਹੋਣਾ ਰਾਜ ਠੀਕ ਸੀ ਨਾ ਇਹਨਾਂ ਦਾ ਜੀ ਮੇਰਾ ਤਾਂ ਹੋ ਰਿਹਾ ਵੀ ਮੁੱਖ ਮੰਤਰੀ ਬਰਨਾਲਾ ਹੋਵੇ ਜਾਂ ਹੋਵੇ ਬਰਨਾਲਾ ਮੁੱਖ ਮੰਤਰੀ ਬਾਦਲ ਹੋਵੇ ਜਾਂ ਹੋਵੇ ਬਰਨਾਲਾ ਜੀ ਸਾਡਾ ਤਾਂ ਉੱਥੇ ਹੀ ਰਿਹਾ ਜਿੱਥੇ ਹੈਗਾ ਸੀ ਬਰਨਾਲਾ ਹਾਂਜੀ ਪਰ ਮੈਂ ਹੁਣ ਕਹਿੰਦਾ ਹੁਣ ਸਾਡਾ ਕੋਈ ਬੰਦਾ ਚੰਗਾ ਆਇਆ ਆ ਚਲੋ ਜੋ ਅਸੀਂ ਦੇਖ ਰਹੇ ਆ ਜੀ ਤੇ ਉਹਨੂੰ ਚਾਂਸ ਮਿਲਣਾ ਚਾਹੀਦਾ ਟਾਈਮ ਮਿਲਣਾ ਚਾਹੀਦਾ ਤੁਹਾਨੂੰ ਬਾਹਰ ਲਿਆਉਣਾ ਚਾਹੀਦਾ ਉਹਨਾਂ ਨੂੰ ਭਵਿੱਖ ਦੇ ਗੋਦ ਜਿਹੜੀ ਉਹਦੇ ਵਿੱਚ ਬਹੁਤ ਕੁਛ ਛੁਪਿਆ ਹੋਇਆ ਪਰ ਜਿਹੜਾ ਬਾਹਰ ਆਇਆ ਉਹ ਕਦੇ ਯਾਦ ਰੱਖਿਓ ਬਈ ਸਾਡੇ ਪੱਤੇ ਖੇਡੇ ਗਏ ਆ ਸਾਡੇ ਨਾਵਾਂ ਤੇ ਜਦੋਂ ਵਾਰੀ ਆਈ ਤਾਂ ਉਦੋਂ ਬਾਹਰ ਦਾ ਰਾਹ ਦਿਖਾਲਿਆ ਗਿਆ ਆਉਣ ਵਾਲਾ ਸਮਾਂ ਤੈਅ ਕਰੇਗਾ ਤੁਹਾਡੀ ਗੱਲ ਵੀ ਤੇ ਵਰਲਡ ਵਾਈਡ ਜਿਹੜੀ ਅੱਜ ਆਪਾਂ ਕਰ ਵੀ ਰਹੇ ਹਾਂ ਅਸੀਂ ਕਹਿੰਦੇ ਹਾਂ ਕਿ ਚੰਨੀ ਆਵੇ ਸਾਡਾ ਕਮਿਊਨਿਟੀ ਚੋਂ ਆ ਅਸੀਂ ਤਾਂ ਬਹੁਤ ਦੇਰ ਤੋਂ ਚਾਹੁੰਦੇ ਸੀ ਵੀ ਇੱਦਾਂ ਤੇ ਇੱਕ ਚੰਗਾ ਇਨਸਾਨ ਸਾਨੂੰ ਲੱਗ ਰਿਹਾ ਜੋ ਅਸੀਂ ਹੁਣ ਅੱਜ ਕੱਲ੍ਹ ਦੇਖਣ ਵਿੱਚ ਉਹਨਾਂ ਨੂੰ ਦੇਖਿਆ ਆ ਜੀ ਠੀਕ ਹੈ ਜੀ ਤੁਹਾਡੀ ਦੁਆ ਪਹੁੰਚ ਗਈ ਆ ਗੱਲ ਹੈ ਇੱਦਾਂ ਚਾਹਲ ਜੀ ਵੀ ਆਪਣੇ 1996 ਦੇ ਵਿੱਚ ਜਦੋਂ ਅਕਾਲੀਆਂ ਨੇ BSP ਨਾਲ ਗਠਬੰਧਨ ਕੀਤਾ ਸੀਗਾ ਤੇ ਤੁਹਾਨੂੰ ਪਤਾ ਹੋਣਾ ਵੀ 2.5 ਮਹੀਨੇ ਵੀ ਨਹੀਂ ਚੱਲਿਆ ਉਹ ਜਦੋਂ ਫਿਰ ਉਹਨਾਂ ਨੂੰ ਉਧਰੋਂ ਫਿਰ ਉਹ ਪਲੜਾ ਭਾਰੀ ਦਿਸਦਾ ਲੱਗਿਆ ਤਾਂ ਫਿਰ ਉਹ ਛੱਡ ਕੇ ਤਾਂ ਜਾ ਰਹੀਆਂ ਫਿਰ ਉਹ BJP ਵਾਲਿਆਂ ਨਾਲ ਰਲ ਗਏ ਤਾਂ ਜਣੀ ਅਸੀਂ ਕਈ ਵਾਰੀ ਭੋਲੇ ਲੋਕ ਆ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਹਾਂ ਬਾਦਲ ਸਾਨੂੰ 74-75 ਸਾਲ ਹੋ ਗਏ ਆ ਬਾਦਲ ਵੀ ਪਹਿਲਾਂ ਕਾਂਗਰਸ 'ਚ ਸੀ ਬਾਦਲ ਵੀ ਪਹਿਲਾਂ ਕਾਂਗਰਸ ਵਿੱਚ ਰਿਹਾ ਲੜਿਆ ਆ ਉਦੋਂ ਬਾਅਦ ਜਿਹੜਾ ਅਮਰਿੰਦਰ ਸਿੰਘ ਆ ਇਹ ਕਾਂਗਰਸੀ ਵੀ ਰਿਹਾ ਤਾਂ ਅਕਾਲੀ ਵੀ ਰਿਹਾ ਅਕਾਲੀ ਤੋਂ ਬਾਅਦ ਇਹ ਫਿਰ ਮੁੜ ਕੇ ਇਹਦਾ ਹੁਣ ਨਵੀਂ ਪਾਰਟੀ ਬਣੇਗੀ ਇਹ ਆਏਗਾ ਇੱਧਰ ਫਿਰ ਆਏਗਾ ਇਹ ਤੁਹਾਨੂੰ ਦੇਖ ਲਿਓ ਯਾਦ ਰੱਖੋ ਜੀ ਜੈ ਗੁਰਦੇਵ ਜੈ ਭੀਮ ਜੀ ਹੈਲੋ ਵੀਰ ਜੀ ਹੈਲੋ ਜੀ ਹਾਂਜੀ ਭਾਜੀ ਮੈਂ ਨਾ ਤੁਹਾਡਾ ਪ੍ਰੋਗਰਾਮ ਸੁਣ ਰਿਹਾ ਸੀਗਾ ਪ੍ਰੋਗਰਾਮ ਬਹੁਤ ਸੋਹਣਾ ਤੁਸੀਂ ਕਰ ਰਹੇ ਆ ਪਰ ਮੈਂ ਮੇਰੇ ਇੱਕ ਦੋ ਸਵਾਲ ਆ ਜੇ ਤੁਸੀਂ ਉਹਨਾਂ ਨੂੰ ਆਨਸਰ ਕਰ ਦੋਗੇ ਪਲੀਜ਼ ਟਰਾਈ ਕਰ ਸਕਦੇ ਹਾਂ ਜਿਹੜਾ ਆਪਣਾ ਹਾਂਜੀ ਜਿਹੜਾ ਆਪਣਾ ਸੰਵਿਧਾਨ ਆ ਡਾਕਟਰ ਅੰਬੇਦਕਰ ਸਾਹਿਬ ਨੇ ਲਿਖਿਆ ਹਨਾ ਜੀ ਕੀ ਉਹ ਕੱਲਾ ਪੰਜਾਬ ਵਾਸਤੇ ਸੀ ਜਾਂ ਸਾਰੀ ਇੰਡੀਆ ਵਾਸਤੇ ਸਾਰੀ ਦੁਨੀਆ ਵਾਸਤੇ ਇੰਡੀਆ ਵਾਸਤੇ ਸਾਰੀ ਇੰਡੀਆ ਵਾਸਤੇ ਹਾਂਜੀ ਇੰਡੀਆ ਵਾਸਤੇ ਆ ਭਾਜੀ ਪਰ ਜਿਹੜੇ ਤੁਸੀਂ ਆਪਾਂ ਕਈ ਵਾਰੀ ਤੁਸੀਂ ਕਹਿੰਦੇ ਨੇ ਜੀ ਦਲਿਤਾਂ ਨਾਲ ਇੱਦਾਂ ਹੁੰਦਾ ਜਾਂ ਫਿਰ ਮੇਰੇ ਵੀ ਮੋਸਟਲੀ ਮੇਰੇ ਦੋਸਤ ਜਿਹੜੇ ਆ ਉਹ ਮੇਰੇ ਦੂਸਰੇ ਭਾਈਚਾਰੇ ਚੋਂ SCC ਭਾਈਚਾਰੇ ਚੋਂ ਉਹ ਮੇਰੇ ਦੋਸਤ ਜਿਹੜੇ ਆ ਸਾਰੇ ਹੈਗੇ ਹਨਾ ਜੀ ਪਰ ਜੇ ਤੁਸੀਂ ਯੂਪੀ ਬਿਹਾਰ ਦੇ ਵਿੱਚ ਦੇਖੋਗੇ ਕਿ ਤੁਸੀਂ ਉਹ ਸੋਚਦੇ ਨਹੀਂ ਕਿ ਵੀ ਉਹ ਸਾਡੇ ਜਿਹੜੇ ਭਰਾ ਹੈਗੇ ਆ ਪੰਜਾਬ ਵਿੱਚ ਮੱਚ ਬੈਠੇ ਆ ਦੇ ਯੂਪੀ ਥੋੜੀ ਗੱਲ ਘੱਟ ਹੋ ਰਹੀ ਜੀ ਹੈਲੋ ਹਾਂਜੀ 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 ਭਾਈ ਐਂਡ ਵਾਲੀ ਗੱਲ ਨਹੀਂ ਸਮਝ ਆਈ ਯੂਪੀ ਬਿਹਾਰ ਤੋਂ ਬਾਅਦ ਨਹੀਂ ਸਾਨੂੰ ਸੁਣਿਆ ਕੀ ਕਿਹਾ ਤੁਸੀਂ ਹਾਂਜੀ ਜਿਦਾ ਨਾ ਆਪਾਂ ਜਿਦਾ ਹੁਣ ਜੇ ਤੁਸੀਂ ਦੇਖੋ ਆਪਣੇ ਜਿਹੜੇ ਆਪਣੇ SC ਭਾਈਚਾਰੇ ਦੇ ਲੋਕ ਆ ਜੀ ਉਹ
ਕਿ ਤੁਸੀਂ ਸੋਚਦੇ ਨਹੀਂ ਵੀ ਉਹ ਯੂਪੀ ਬਿਹਾਰ ਨਾਲੋਂ ਆਪਣੇ ਪੰਜਾਬ ਦੇ ਵਿੱਚ ਮੱਚ ਬੈਠ ਰਿਹਾ। ਅੱਛਾ, ਤੁਸੀਂ ਕਹਿੰਦੇ ਵੀ ਜਿਹੜੇ ਯੂਪੀ ਦੇ ਲੋਕ ਆ ਉਹ ਜ਼ਿਆਦਾ ਪਿਛੜੇ ਹੋਏ ਆ, ਪੰਜਾਬ ਦੇ ਜਿਹੜੇ ਦਲਿਤ ਭਾਈਚਾਰਾ ਉਹ ਠੀਕ ਹੈਗਾ, ਇੱਦਾਂ ਕਹਿੰਦੇ? ਹਾਂਜੀ। ਤੁਸੀਂ ਜਲੰਧਰ ਤੋਂ ਹੋਵੋਗੇ ਜਾਂ ਹੁਸ਼ਿਆਰਪੁਰ ਤੋਂ? ਹਾਂਜੀ। ਕਿੱਥੋਂ ਆ, ਜਲੰਧਰ ਹੋ ਜਾਂ ਹੁਸ਼ਿਆਰਪੁਰ? ਹਾਂਜੀ, ਕਿਉਂਕਿ ਮੇਰੇ ਜਿਹੜੇ ਯਾਰ, ਤੁਸੀਂ ਕਿੱਥੋਂ ਆ ਜੀ, ਜਲੰਧਰੋਂ ਆ ਜਾਂ ਹੁਸ਼ਿਆਰਪੁਰੋਂ? ਫਿਰ ਤੁਹਾਡੇ ਸਵਾਲ ਦਾ ਜਵਾਬ ਬਣਨਾ। ਜਲੰਧਰ ਤੋਂ। ਜਿਹੜੇ ਜਲੰਧਰ ਦੇ ਲੋਕ ਆ ਇਹ ਜ਼ਿਆਦਾ ਬੈਂਕਾਂ 'ਚ ਕੰਮ ਕਰਦੇ ਆ ਔਰ ਇਹ ਵਿਦੇਸ਼ੀ ਆ, ਇੱਧਰ ਆਏ ਆ, ਇਹਨਾਂ ਦਲਿਤਾਂ ਦੇ ਵਿੱਚੋਂ ਵੀ ਅਤੇ ਦੂਸਰੇ ਲੋਕਾਂ 'ਚੋਂ ਵੀ। ਇਹਨਾਂ ਨੇ ਫਿਰ ਆਪਣੇ ਲੋਕਾਂ ਨੂੰ ਚੰਗੇ, ਕਈ ਤਾਂ ਸਾਡੇ ਬਹੁਤ ਸਾਰੇ ਇਹੋ ਰਿਸ਼ਤੇਦਾਰ ਜਿਹੜੇ ਸਾਨੂੰ ਕਹਿੰਦੇ ਆਓ ਨਾ ਵਲੈਤ, ਜਿਹੜੇ ਚੰਗੇ ਉਹ ਲਿਆਉਂਦੇ ਆ, ਲਿਆ ਕੇ ਫਿਰ ਉਹ ਪਿੱਛੇ ਸੈਟਲ ਕਰਦੇ ਆ, ਉਹਨਾਂ ਨੂੰ ਰੋਟੀ ਪਾਣੀ ਉਹਨਾਂ ਨੇ ਚੰਗਾ ਦਿੱਤਾ। ਇਹ ਸਿਰਫ ਦੁਆਬੇ ਦੇ ਵਿੱਚ, ਅਤੇ ਆ ਜਾਓ ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਵਿੱਚ ਪੜ੍ਹੇ ਲਿਖੇ ਬਹੁਤ ਲੋਕ, ਉੱਥੇ ਜ਼ਿਆਦਾ ਟੀਚਰ ਆ, ਤਾਂ ਉਹਨਾਂ ਬੈਲਟ ਜਿਹੜੀ ਆ ਉਹ ਵੀ ਠੀਕ ਆ। ਪਰ ਜੇ ਤੁਸੀਂ ਇੱਧਰ ਨਾਭੇ ਵੱਲ ਨੂੰ ਚਲੇ ਜਾਓ ਨਾ, ਲੁਧਿਆਣੇ ਵੱਲ ਦੀਆਂ ਸਾਈਡਾਂ ਨੂੰ ਚਲੇ ਜਾਓ, ਬਹੁਤ ਗਰੀਬ ਤਬਕਾ ਇੱਦਾਂ ਦਾ ਹੈਗਾ। ਇਹ ਤੁਹਾਡੇ ਸਵਾਲ ਦਾ ਜਵਾਬ ਆ, ਜਾਂ ਤੁਸੀਂ ਮੈਨੂੰ ਦਰੁਸਤ ਕਰ ਦਿਓ, ਫਿਰ ਅਸੀਂ ਅੱਗੇ ਵਧੀਏ। ਸਾਡੇ ਕੋਲ 2 ਮਿੰਟ ਆ ਭਾਜੀ। ਭਾਜੀ ਮੈਂ ਨਾ, ਆਪਾਂ ਹੈਗੇ ਜਲੰਧਰ ਤਾਂ ਹੀ, ਆਪਾਂ ਨੂੰ ਜਿੱਦਾਂ ਨਾਭੇ ਹੁਸ਼ਿਆਰਪੁਰ ਤੋਂ ਨਾਭੇ ਜਾਂ ਹੋਰ ਸਾਈਡਾਂ ਦਾ ਮੈਨੂੰ ਪਤਾ ਨੀਗਾ, ਪਰ ਮੈਂ ਜਿੱਦਾਂ ਜਿੱਥੋਂ ਤਾਈਂ ਮੇਰਾ ਦਾਇਰਾ ਆ, ਜਿੱਥੋਂ ਤਾਈਂ ਮੈਂ ਸੋਚਦਾ ਆ, ਯੂਪੀ ਬਿਹਾਰ ਨਾਲੋਂ ਆਪਾਂ ਸਾਰੇ ਭਲੀ ਭਾਤੀ ਜਾਣਦੇ ਹਾਂ। ਹੁਣ ਜੇ ਇੱਥੇ ਆਪਾਂ ਗੱਲ ਕਰੀਏ ਇੰਗਲੈਂਡ ਦੇ ਵਿੱਚ ਕਿੰਨੇ ਕੁ ਲੋਕ ਆ ਯੂਪੀ ਬਿਹਾਰ ਤੋਂ ਰਹਿੰਦੇ ਹੋਣਗੇ, ਸੋ ਜਿਹੜੀ ਪੰਜਾਬ ਦੀ ਲੋਕਾਂ ਦੀ ਤਾਦਾਰ ਆ ਜਾਂ ਲੋਕਾਂ ਦੀ ਗਿਣਤੀ ਆ ਉਹ ਜ਼ਿਆਦਾ ਆ। ਸੋ ਇਸੇ ਕਰਕੇ ਜਿਹੜੇ ਖੁਸ਼ਹਾਲੀ ਦੇ ਉਹ ਕਾਰਨ ਨੇ, ਉਹ ਪੈਸਾ, ਉਹ ਇਕਨੋਮੀ ਆ, ਉਹ ਇਹ ਕਾਰਨ ਨੇ। ਉਹ ਆਪਾਂ ਕਿਉਂ ਨਹੀਂ ਫਿਰ ਆਪਾਂ ਉਹਨਾਂ ਯੂਪੀ ਬਿਹਾਰ ਦੇ ਲੋਕਾਂ ਦੇ ਬਾਰੇ ਵੀ ਗੱਲ ਕਰਦੇ, ਆਪਾਂ ਸਿਰਫ ਕੱਲੇ ਪੰਜਾਬ ਨੂੰ ਕਿਉਂ ਟਾਰਗੇਟ ਕਰ ਰਹੇ ਹਾਂ? ਨਹੀਂ, ਵੈਸੇ ਇੱਦਾਂ ਤਾਂ ਨਹੀਂ ਹੈਗਾ, ਅਸੀਂ ਜੋ ਕਿਸਾਨਾਂ ਦੀ ਗੱਲ ਕੀਤੀ ਹੈ ਸਾਰਿਆਂ ਦੀ ਕੀਤੀ। ਜੇ ਹਾਥਰਸ ਦੇ ਵਿੱਚ ਗੱਲ ਹੋਈ ਸੀਗੀ, ਉਹ ਬੇਟੀ ਦੇ ਨਾਲ ਇੱਕ ਨਾ ਰੇਪ ਹੋਇਆ ਸੀਗਾ, ਤਾਂ ਉਹ ਯੂਪੀ ਤੋਂ ਸੀਗੀ। ਜੇ ਜੰਮੂ ਕਸ਼ਮੀਰ ਦੇ ਵਿੱਚ ਜੇ 8 ਸਾਲ ਦੀ ਬੇਟੀ ਦੇ ਨਾਲ ਰੇਪ ਹੋਇਆ ਸੀ ਇੱਕ ਮੰਦਿਰ ਦੇ ਵਿੱਚ, ਤਾਂ ਅਸੀਂ ਉਹਦੀ ਗੱਲ ਕੀਤੀ ਸੀ, ਉਹ ਤਾਂ ਜੰਮੂ ਕਸ਼ਮੀਰ ਤੋਂ ਸੀ। ਪਰ ਵੀਰ ਜੀ ਮੈਂ ਜਿੰਨੇ ਵੀ ਤੁਹਾਡੇ ਪ੍ਰੋਗਰਾਮ ਸੁਣੇ ਆ ਨਾ, ਤੁਸੀਂ ਸਿਰਫ ਪੰਜਾਬ ਨੂੰ ਟਾਰਗੇਟ ਕੀਤਾ। ਨਹੀਂ, ਲਖੀਮਪੁਰ ਦੇ ਵਿੱਚ ਹੁਣ ਜਿਹੜੀ ਵਾਪਰੀ ਘਟਨਾ ਆ ਉਹ ਤਾਂ ਯੂਪੀ ਦੇ ਵਿੱਚ ਸੀ, ਉਹਦੀ ਵੀ ਗੱਲ ਕੀਤੀ ਅਸੀਂ। ਨਹੀਂ, ਜ਼ਿਆਦਾ ਹੋ ਸਕਦੀ ਤੁਹਾਨੂੰ ਇੱਦਾਂ ਲੱਗਦਾ ਹੋਵੇ, ਕਾਰਨ ਇਹ ਵੀ ਆਪਾਂ ਪੰਜਾਬੀ ਲੋਕ ਹੀ ਤਾਂ ਚੈਨਲ ਦੇਖਦੇ ਹਾਂ, ਅਤੇ ਗੱਲ ਵੀ ਪੰਜਾਬੀਆਂ 'ਚ ਹੁੰਦੀ, ਪਰ ਅਸੀਂ ਦੂਜੇ ਕਿਤੇ ਵੀ ਹੋਵੇ ਅਸੀਂ ਇਕੱਲਾ ਦੇਖੋ ਬਿਹਾਰ ਦੇ ਵਿੱਚ ਅਸੀਂ ਬਿਹਾਰ ਦੀ ਇਲੈਕਸ਼ਨਾਂ ਦੀ ਗੱਲ ਕੀਤੀ, ਅਸੀਂ ਇਕੱਲਾ ਦਲਿਤ ਭਾਈਚਾਰੇ ਦੇ ਅੱਤਿਆਚਾਰ ਦੀ ਗੱਲ ਨਹੀਂ ਇੱਥੇ ਕਰਦੇ, ਅਸੀਂ ਅਮਰੀਕਾ ਦੇ ਵਿੱਚ ਵੀ ਜੋ ਹੋ ਰਿਹਾ ਗੋਡਾ ਰੱਖ ਕੇ ਮਾਰਿਆ ਗਿਆ ਸੀ, ਅਸੀਂ ਉਹਦੀ ਵੀ ਬਦਖੋਈ ਕੀਤੀ, ਸਾਰਿਆਂ ਦੀ ਕਰਦੇ। ਅਸੀਂ ਸਿੱਖਾਂ ਵਿੱਚ ਵੀ ਕਹਿੰਦੇ ਜਿਹੜੇ ਚੰਗੇ ਉਹਨਾਂ ਦੀ ਗੱਲ ਕਰਾਂਗੇ, ਜਿਹੜੇ ਮਾੜੇ ਜਿਹੜੇ ਰਵਿਦਾਸੀਆਂ 'ਚ ਮਾੜੇ ਹੋਏ ਸੀ ਉਹਨਾਂ ਦੀ ਵੀ ਗੱਲ ਕਰਦੇ ਹਾਂ, ਇਹ ਸਾਰਿਆਂ ਦੀ ਗੱਲ ਕਰਦੇ। ਇੱਦਾਂ ਤੁਹਾਨੂੰ ਲੱਗਦਾ ਹੋਏਗਾ ਕੋਈ ਵਿਤਕਰਾ ਨਹੀਂ ਹੈਗਾ ਸਰ ਜੀ ਇੱਥੋਂ, ਤਾਂ ਪਰ ਜੇ ਫਿਰ ਵੀ ਤੁਹਾਨੂੰ ਲੱਗਦਾ ਅਸੀਂ ਵਿਤਕਰਾ ਕਰਦੇ, ਅਸੀਂ ਹੋਰ ਸੋਧਾਂਗੇ ਪ੍ਰੋਗਰਾਮ ਨੂੰ, ਅੱਗੇ ਤੋਂ ਖਿਆਲ ਰੱਖਿਆ ਕਰੋ। ਓਕੇ, ਥੈਂਕ ਯੂ ਦੁਆਲੇ ਦੇ ਵੀ ਤੁਸੀਂ। ਦੇਖੋ ਆਪਾਂ ਹੁਣ ਇਟਲੀ ਦੀ ਗੱਲ ਕਰਕੇ ਹਟੇ ਹਾਂ ਹੈ ਨਾ, ਸੋ ਆਪਾਂ ਇੰਗਲੈਂਡ ਦੀ ਗੱਲ ਕਰਦੇ ਹਾਂ। ਹਾਂਜੀ, ਹਾਂਜੀ, ਠੀਕ ਹੈ ਜੀ, ਥੈਂਕ ਯੂ ਜੀ, ਫੋਨ ਕਰਨ ਲਈ ਬਹੁਤ ਮਿਹਰਬਾਨੀ ਜੀ। ਆਪਾਂ ਕੋਲ ਹੁਣ ਹੈਗੇ ਆ ਸਿਰਫ 1/2 ਮਿੰਟ, ਤਾਂ ਤੁਸੀਂ ਉਹਦੇ ਵਿੱਚ ਆਪਣੇ ਜਿਹੜੇ ਪ੍ਰੋਗਰਾਮ ਕਰ ਰਹੇ ਹੋ ਉਹ ਇੱਕ ਵਾਰੀ ਦੱਸ ਦਿਓ। ਹੋਰ ਹਾਂਜੀ ਪਹੁੰਚੀ ਦੱਸਣਗੇ ਹੁਣ ਦੁਬਾਰਾ ਜੀ ਆਪਣੇ ਮੇਰੇ ਵੀਰੋ, ਮੇਰੇ ਦੋਸਤੋ, ਸ਼ਹੀਦ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਸੀ ਉਹ ਸੈਪਟੰਬਰ ਦੇ ਵਿੱਚ ਸੀ, ਪਰ ਉਹ ਹਾਲਾਂ ਦੀ ਜਿਹੜੀ ਅਵੇਲੇਬਿਲਿਟੀ ਹੈਗੀ ਆ ਉਹਦੇ ਲਈ ਸੀਗਾ। ਇਹ ਪ੍ਰੋਗਰਾਮ ਜਿਹੜਾ ਹੈਗਾ 13 ਨਵੰਬਰ ਨੂੰ ਸ਼ਨਿਚਰਵਾਰ ਨੂੰ ਹੈਗਾ, ਸ਼ਾਮ ਨੂੰ 6 ਤੋਂ ਲੈ ਕੇ 10 ਵਜੇ ਤੱਕ, ਅਤੇ ਇਹ ਬਿਲਕੁਲ ਉੱਥੇ ਫਰੀ ਐਂਟਰੀ ਆ, ਕੋਈ ਹੈ ਨਹੀਂ, ਅਤੇ 99 ਰੋਡ ਦੇ ਉੱਤੇ 68 99 ਰੋਡ ਜਿਹੜੀ ਹੈਂਡਸਵਰ ਦੇ ਵਿੱਚ ਆ ਉੱਥੇ ਹੋਵੇਗਾ, ਰਾਏ ਹਾਲ ਹੈਗਾ ਆਪਣੇ ਉੱਥੇ, ਅਤੇ ਉਹਦੇ 'ਚ ਹੋਵੇਗਾ, ਅਤੇ ਆਪਣੇ ਬਿਲਕੁਲ ਖਾਣਾ ਵੀ ਦਿੱਤਾ ਜਾਵੇਗਾ, ਅਤੇ ਉੱਥੇ ਡਰਾਮਾ ਕੀਤਾ ਜਾਵੇਗਾ, ਕੋਰੀਓਗ੍ਰਾਫੀ ਕੀਤੀ ਜਾਵੇਗੀ, ਪਗੜੀ ਸੰਭਾਲ ਜੱਟਾ ਜੀ ਦੇ ਨਾਲ ਰਿਲੇਸ਼ਨ ਹੈਗੇ ਆ। ਬਹੁਤ ਹੈਗਾ ਜੀ, ਥੈਂਕ ਯੂ ਵੈਰੀ ਮੱਚ ਪਿਆਰ ਦਾ ਸ਼ੁਕਰ। ਪ੍ਰੋਗਰਾਮ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਅਸੀਂ 3 ਭਰਾ ਖਿਮਾ ਦੇ ਇਜਾਜ਼ਤ ਹੈਗੇ ਜੀ। ਇਹ ਤੁਸੀਂ ਹੋਲਡ ਕਰੋ ਜੀ, ਮੈਂ ਸਮਾਪਤ ਕਰਨ ਲੱਗਾ ਜੀ।
सो बहुत मेहरबानी जी, प्रोग्राम से कल आ रही कल दे कोई टाइम नहीं है, तुहानू प्रोग्राम किदां दा लगा कांशी टीम नूं दस्स दे रहा करो तां कि सानूं सद्दे रहन, बहुती वारी कई वारी कई वारी नहीं भी सद्द दिंदे। सो प्यारे दर्शको, तुहाडा बहुत मेहरबानी, अज्ज दे नाल अज्ज दा प्रोग्राम समाप्त हुंदा। जय जय प्रभु जी।